أما بعد فأعوذ بالله من الشيطان الرجيم. بسم الله الرحمن الرحيم. يا أيها الذين آمنوا اصبروا وصابروا ورابطوا واتقوا الله لعلكم سبحان ربك رب العزة عما يصفون وسلام على المرسلين والحمد لله الحمد لله له الحمد في الأولى والآخرة والحمد لله رب العالمين. مومن موحد مسلمان آدمی دے فلاح دارین واسطے اللہ تعالی نے قرآن مقدس دے اندر چار صفات بیان فرمایا ہیں ان صفات تے مسلمان آدمی عمل پیرا ہو جائے دوواں جہان دے اندر اس دی کامیابی دی ضمانت خود اللہ تعالی نے فرمائی ہے. اس آیت مقدسہ دے اندر مومن مسلمان آدمی نو اللہ نے خطاب فرمایا ہے. ترے قسم دا خطاب ہے اللہ دے قرآن دے اندر. پہلا خطاب ہے یا ایوہ الناس، اے لوگو. لوگوں دے وچ کافر بھی آ گئے تے مسلمان بھی آ گئے. دوسرا ہے جنہاں نے پیغمبر دے اس خطاب نو منیا انہاں نو فرمایا یا ایوہ الذین آمنو، او میرے پیغمبر دے خطاب نو منن والے مسلمانوں. تیسرا خطاب ہے جنہاں نے پیغمبر دے خطاب نو نہیں منیا، فرمایا یا ایھا الذین کفروا لا تعتذروا اليوم. او کافرو، دن قیامت دے تہاڈا کوئی عذر پیش نہیں ہو سکنا
کیونکہ خطاب حق اور کتاب حق دا حق ادا فرمایا تو میرے محمد الرسول اللہ نے فرما دیتا ہے. تو اللہ کریم نے اتھے خطاب فرمایا. قرآن پاک نو پڑھ کے ویکھ لو کسے جگہ اتنے اللہ نے یہ نہیں فرمایا یا ایوہ المنافقون, اتنے ہی خطاب ہیں, یا ایوہ الناس, یا ایوہ الذین آمنوا, یا ایوہ الذین کفر, یا ایوہ الیہود بھی کوئی نہیں, یا ایوہ المنافقون بھی کوئی نہیں. مطلب کیا ہے؟ جو بھی پیغمبر دے خطاب دا انکار کرے, بھاویں وہ یہودی بنے, بھاویں بریلوی بنے, دیوبندی بنے, عیسائی بنے, یہودی بنے, جو بھی بنے, جڑا میرے پیغمبر دے خطاب نو چھوڑ چکا یا ایوہ الذین کفر, اس دا ایمانداراں نال تعلق کوئی نہیں. اتھے خطاب فرمایا اللہ تعالیٰ نے ایمانداراں نو, یا ایوہ الذین آمنو. ایک ہوندا ہے ایمان, ایک ہوندا ہے اسلام. جتھے مومن دے اندر اسلام دی کمی ہوئے تے او میرے پیغمبر دی خدمت دے اندر آن کے آکھن کے صدقے یا رسول اللہ تیری صورت لسانی بے, اسا تیرے پیچھے جان قربان کرن والے ہیں, اسا تیرے سچے جان نثار غلام ہیں, آمنا, اسا ایمان لے آیا ہے. تو پتہ ہے اتھے قرآن پاک نے کیا فرمایا, میرا پیغمبر انہاں نو آکھ آمنا نہ آکھو, لیکن قولو اسلمنا, بلکہ اے اس بات دا اقرار کرن کہ اسا اسلام لے آیا. تے جتھے بظاہر اسلام ہے مگر اندر ایمان نہیں, انہوں نے اپنے آپ نو اگر آ کے مسلمان ظاہر کیتا ہے تو اللہ نے فرمایا انہوں نے آخ اسلم نہ آکھن, بلکہ آکھن لیکن قولو آمنا. معلوم ہوندا ہے اسلم نہ, اسلام الگ ہے اور ایمان الگ ہے. ایمان دا تعلق ہوندا ہے بندے دے دل نال, اسلام دا تعلق ہوندا ہے بندے دے عمل نال. ایمان لے آندس سونا محمد الرسول اللہ خاتم النبیین ہے, ایمان لے آندس اللہ دیا اے قرآن سچا لا ریب کتاب قرآن مقدس ہے, میں سونے محمد الرسول اللہ دی نبوت و رسالت نو مندا, تسلیم کرے نا, یقین رکھنا کہ اللہ دی کتاب لا ریب اور صاحب کتاب محمد خیر الانام صلی اللہ تعالی علیہ وسلم بے عیب تے بے مثال ہے. اللہ دی توحید نو مندا لا الہ الا اللہ, اے اندر رکھی کھل ہے. اسلام ظاہر تا ہو سی کہ جیڑا اندر منے سو اس دے مطابق عمل ظاہر کر کے دکھائے. قرآن دی آیت تے جو ایمان حس کے اقیم الصلاۃ, نماز مسلمان تے فرض ہے, تو پڑھ سی نہیں تو مسلمان کی تو سی. زکات مسلمان تے فرض ہے, زکات دیندا نہیں تو مسلمان کتوں پڑھ سی. اندر ایمان تے یقین ہے کہ واقعی اللہ دی سچی کتاب نے سچ فرمایا, مگر اس تے اگر عمل نہیں تو سمجھو مسلمان نہیں. تو اس وجہ تو اللہ کریم نے
دیکھ لو خطاب مسلمون کر کے نہیں فرمایا، مومن کر کے فرمایا۔ کیونکہ ایمان جو ہے اسلام دی جڑ اور بنیاد ہے، عمل جڑا ہے اس ایمان دیاں شاخاں ہن، پھل پھل لگے ہوئے ہن۔ تے جے بندے دے اندر بوٹا ہی کوئی نہ ہوئے تو پھل پھل کتھوں لگنا ہے؟ اس واسطے قرآن نے فرمایا، ایمان دی ایک مثال دیتی ہے قرآن پاک نے، الم تر کیف ضرب اللہ مثلا کلمۃ طیبۃ کشجرۃ طیبۃ۔ ایمان تیار ہوندا پاک کلمے نال، تے پاک کلمے دا خزانہ بن کے آیا تو صرف رب دا قرآن آیا۔ نبی علیہ الصلوۃ والسلام دی حدیث مبارک ہوئے تو انہوں کہیں حدیث پاک، اللہ دے قرآن دی بات ہوئے تو کیا کہیں ہے؟ کلام پاک چا آکھو، قرآن پاک چا آکھو، پاک ہی آکھیں ہے۔ اچھا بھائی، یہ کتاب پاک، کلام پاک کہیں دی، اللہ پاک دی ہے۔ یہ حدیث پاک، فرمان پاک کہیں ہے، سونے محمد پاک دا فرمان ہے۔ نال سکے آنے ہیں، بولو پاک۔ اللہ فرماندا ہے پاک والے دے پاک کلام نو منے سو تو کالے متن تیے بتن کا شجارا تین تیے بتن، تو آنے دل چ ایمان دا بوٹا ہی میں اللہ ستھرا تے پاک لگا جاؤں گا۔ کا شاجہ رہتے ہیں طیب آتے، اور طیب دا معنی کیا ہوتا ہے؟ پاک ہوتا ہے۔ پاک دا لفظ جڑا ہے یا اللہ نال لگتا ہے یا رسول اللہ نال لگتا ہے، تے جڑا دنیا دے وچ کسے نو آکھے نا غوث پاک، وہ آکھن والا جڑا ہوتا ہے مشرک پلیت ہوتا ہے، وہ سچ پاکی کوئی نہیں ہوندی۔ کیونکہ ساری طیبت، ساری طہارت اندر باہر دا ستھرم دا خزانہ بن کے صرف رب دا قرآن آیا۔ پاک ذات ہے تو صرف کون ہے؟ وہ شریکاں کولو پاک ہے، محمد عیباں کولو پاک ہے۔ او سچ شریک کوئی نہیں ہو سکدا، محمد وچ عیب کوئی نہیں آ سکدا۔ تے باقی کوئی پاک نہیں، ہر وچ عیب ہے۔ او سمجھ رہے ہو؟ اینا گلن تھوڑا جہا سمجھے ہی کرو۔ صحابہ کرام رضوان اللہ تعالی علیہم اجمعین، ایبا کولو پاک کوئی نہیں، مگر سمجھو ایبا کولو وہ پاک نہیں، مگر جداں پاک قرآن تے چلے ہن، اس پاک کتاب تے چلن دا اثر یہ ہویا ہے کہ اللہ فرماتا ہے پھر کر رہا الیکم الکفر والفسوق والعصیان، انہاں دے عیباں نو دھو کے تے میں رب نے انہاں دے بارو رحمت دی وال لگا چھوڑی ہے۔ عیب تاں آندے ہن، مگر میری رحمت انہاں نو دھک کے پیچھا ہٹا کے محمد دے صحابہ نو محفوظ کر چھوڑے دی ہے۔ خیر بہرحال، ایمان آیا ہے پاک کلمے نال، اس وجہ تو اللہ نے فرمایا یا ایوہ الذین آمنو، اے ایماندارو۔ تو چونکہ اللہ بھی پاک ہے، اس دا آیا رسول اللہ محمد الرسول اللہ صلی اللہ تعالی علیہ وسلم بھی پاک ہے،
اس وجہ تو اللہ نے اپنی توحید دے نال سونے محمد الرسول اللہ دے سونے نام ڈھکا کے رکھے آئے، لا الہ الا اللہ ہو محمد الرسول اللہ. معلوم ہویا جتھے ہن ایمان ہو سی اسلام اتھائی ہو سی، جتھے ایمان نہ ہو سی اتھے اسلام نہیں ہو سکتا. ایمان اور اسلام ہمیشہ کٹھے راسن، کدی نکھڑ کے نہیں رہ سکتے. جیویں لا الہ الا اللہ تے محمد الرسول اللہ کٹھے ہن، جیویں انچ نہیں نکھیڑا پیدا ہو سکدا، انجے ایمان تے اسلام اچ بھی جدائی ہو سکدی نہیں. خیر، اس واسطے اللہ نے خطاب فرمایا، یا ایوہ الذین آمنو، اے ایماندارو. اے بیٹا بتی بند کر دے. سب تو پہلی صفت پھر مومن دی اللہ نے بیان فرمائی. ایمان تو آ گیا، مگر ہن دوواں جہاناں دی فلاح تے کامیابی دے اللہ کریم چار نکات پیا بیان فرمائیندا ہے، یا مومن دیاں چار صفتاں پیا بیان فرمائیندا ہے، کہ انہاں دے مطابق ایمان رکھ کے زندگی گزارن والے دے متعلق میں رب ضمانت پیا دینا کہ ایو جی مومن آدمی نہ دنیا تے خیب و خاسر ہو سکدا ہے تے نہ آخرت جو ہو سکدا. اسبرو، جدا بھی کوئی پریشانی اور مصیبت مومن تے آوے، اس پریشانی تے مصیبت نو مومن اللہ دا عذاب نہیں سمجھیندا، بلکہ اللہ دی ازمائش بن کے آندی ہے. او کے بن کے آندی ہے؟ ازمائش. مشرک تے جدا کئی تکلیف آندی ہے، رب دی ازمائش نہیں ہوندی، اُدھ تے خدا دا قہر ہوندا ہے، خدا دا عذاب ہوندا ہے. اور ایک بات خود اللہ دے قرآن نے فرمایا، احسب الناس ان یترکو ان یقولو آمنا وہم لا یفتنون. مسلمانوں مومنوں، تسا کے سوچ کے رکھے ہیں خدا تے جو ایمان لے آئے ہیں، ہن اسا گھوڑے دی کانڈ تے چڑھ گئے ہیں. لا یفتنون، تے تانوں میں رب ازمائشاں چ نہیں سٹنا، بالکل تانوں میں ازمائشاں دے اندر مبتلا کرنا ہے. ہن اگو اللہ اے نہیں آکھیا کہ تسا جو آکھیا آمنا، اسا ایمان لے آیا ہے، وہم لا یعذبون، تے تواتھے عذاب ہی نہ آسی. لفظ عذاب نہیں بولیا، بولیا لا یفتنون، تواتھے ازمائش نہ آسی. یعنی مومن تے کئی تکلیف یا پریشانی یا مصیبت آندی ہے، اور رب ولو ازمائش تے رب دی رحمت بن کے آندی ہے. بے ایمان تے مشرک دتے جدہ کئی تکلیف آندی ہے، تو خدا دی لعنت تے خدا دا عذاب بن کے آندا ہے. نبی علیہ الصلوۃ والسلام نے فرمایا، مومن نو تھوڑا جیا بخار بھی آ جاوے نا، تھوڑا جہا بخار آ گیا سے، اللہ اس تھوڑی جی تکلیف دے بدلے دے اندر بھی مومن دے صغیرہ گناہ انج جھاڑ چھوڑیندا ہے، جویں خزاں دی موسم وچ درختاں تو پتے تلے جھڑ کے ڈہ پودے ہیں. یعنی مومن تے بخار بھی آ جائے، اللہ اس دی اس بیماری نو بھی اپنی رحمت تو خالی ران نہیں دیندا. یہ ساریاں برکت، اتھو آپ اندازہ لگاؤ کہ مومن دا کوئی ساہ بھی رب دی رحمت تو خالی نہیں ہوتا. تکلیف آوستا بھی رب دی رحمت وسدی پئی ہے، جے خوشی آئیے تبھی رب دی باران رحمت وسدی پئی ہے. اسے واسطے قرآن نے فرمایا، یذکرون اللہ قیاماً وقعوداً وعلی جنوبہم ویتفکرون فی خلق السماوات والارض. جیڑا مومن بندہ ہوندا ہے، کھلوتا ہے تاوی خدا دے ذکر وچ، ستا ہے تاوی خدا دے ذکر وچ، بیٹھا ہے تاوی خدا دے ذکر وچ،
چلدا ودا ہے، خدا دی مخلوقات دے نظارے ودا کردا ہے، حتیٰ کہ ایک ایک ساہ جتھے بھی گزرندا پیا ہے اللہ دیا رحمتاں دے بدل او دتے وسدے ہی پئے۔ ہر حال چ مومن دتے خدا دی باران رحمت وسدی پئی ہے۔ اسی طرح ادے اپوزٹ سمجھو، زدے سمجھو، مخالف سمجھو۔ مومن دا جیویں کوئی سا خدا دی رحمت تو خالی نہیں، انجے مشرق دا کوئی سا بھی خدا دی لعنت تو خالی نہیں، او دی کوئی عادت خدا دی لعنت تو خالی نہیں ہے۔ جیویں اللہ مومن نو ہر حال چ ٹھار کے رکھے ہے، انجے مشرق تے بے دین نو دوواں جہاناں دے اندر ساڑ کے رکھے ہے۔ بظاہر مشرق نو مالدار بندہ ویکھدا ہے نا، تو اے بڑی ٹھوں ٹھان نال تے کاٹن لگی ہوئی تے لینڈ کروز نہ تلے ہوئیاں، نوکر چاکر نال ہوئے، سجے کھبے جناب 72 گارڈ ودے ہوئے، کلاشنا چاہ کے ودے ہوندے۔ اینو انجے سمجھیا کرو جویں سمندر دی پانی دے اتے جگ ودی ہوندی ہے، جلے جگ آندی نا ملوم ہوندا ہے سارے سمندر نو لپیٹ وچ لئی ودی ہے۔ مگر اللہ دی قسم، اللہ دا قرآن فرماندا ہے کہ پھر اوہ جگ جدا خشک ہوندی ہے تا لوگ جڑے ہیں اونوں چاہ کے بھٹیاں سٹی پے ہوندے ہیں، بازے بازے ایسی جگ وی تیار ہوندی ہے، کدی ویکھے کرو سنارے کدی زیور نو دھوون تو پانی چ ہریٹڑا جیا وے سٹی پے ہوندے ہیں، تو اونوں جگ بنا کے تے رگڑ کے تے اونوں صاف بیٹھے کریندے ہوندے ہیں۔ تے بازے ایسی جگ ہوندی بندا بلبلا انجے ملوم ہوندا کو پہاڑ نو ماں آندا پیا تے انجے تھوڑا جیا جھونکا لگدا ہے تے ہر شے ٹھا ہوندی ہے، ختم ہو جاندی ہے، اس دا وجود بھی نیست و نابود ہو جاندا ہے۔ اللہ فرماندا ہے دی ظاہر ٹھاٹھ باٹھ نو ویکھ کے تے اپنا ایمان نہ کمزور کر بیٹھا کر، کہ جے جناب اے تے خدا ناراض ہوندا تے لینڈ کروزراں تے کوٹھیاں تے رقبے تے کروڑ پتی کیوں اے ہوندا۔ اللہ فرماندا ہے بس ٹھاٹھ باٹھ ہی، جس دن ایسا اینو گردن کولو پھٹنا ہے اس دن دے پھٹا کے نکل دے ویکھیں، اس دن اس نو اجڑدا تے برباد ہوندو ہے ویکھیں، اس دی زندگی نو آندی تے راندی دنیا واسطے عبرت دا نشان بنا دیونا ہے۔ مگر جڑا بندہ گدڑی نشین بیٹھا ہے مگر او دے دل چے ایک رب وسدا پیا ہے، او پانی نال روٹی کھا کے پھر بھی خوش ہو کے او دے منہ چ نکلدا الحمدللہ اللہ، نعرہ تکبیر اللہ، او دل سکون ہوندا ہے، او دل وچ اطمینان ہوندا ہے۔ اس واسطے اللہ نے نہیں فرمایا الا بذکر اللہ تطمئن القلوب، ذکر دا معنی اے نہیں جو تسبیح 100 گز دی لے لیو تے کٹا کٹا کلائی رکھو، اے ذکر نہیں ہے۔ اصل ذکر رب دا قرآن بن کے ہے، انا نحن نزلنا ذکرا، تیری میری زندگی دے اطمینان دا ضامن بن کے آیا ہے تو رب دا قرآن بن کے آیا ہے۔ تو خیر اس واسطے اللہ نے فرمایا اصبروا، جے کائی ازمائش آ جاوی، مومن نو تا پتا ہوندا کہ او دی مرضی تو بغیر پتھر وی تلے ڈھاندا، مگر وت اللہ مومن نو کیوں پیادا جو اصبروا تھوڑا جا جھلی کے رویں۔ مومن تو ہوندا ہی ہوئے جس دا ہر حال ہے یقین کہیں دوتے ہوئے اللہ دی ذات تے، او دا یقین تا اگے ہی ہے، پھر کیوں اللہ پہ آتا ہے اس میں روح تھوڑا جیا جھلی کے روے۔ صبر دا معنی ہوندا ہے اپنے آپ نو جال کے رکھنا، جتھے بندہ بے وس ہوئے کھلوتا ہوئے تے واتوی اپنے آپ نو کنٹرول کر کے کھلا رہے، اس وقت او دا معنی کے ہوندا ہے صبر، کہ مانا ہوندا ہے صبر ہوندا ہے۔ اللہ فرماندا ہے اے تا اس نو پتا ہے کہ ازمائش میرے تو خدا دیتی ہے، مگر اللہ اس وجہ تو آ کے اپنے آپ نو جلی کے تے جل کے رکھے، کیونکہ مومن تے تکلیف آوے نا تو کتے انجے مومن نو پٹیندے انہیں جیویں درنگے تے گر جھٹیاں پہ آدیاں نے،
ਇਸ ਵਜ੍ਹਾ ਤੋਂ ਅੱਲਾ ਨੇ ਫਰਮਾਇਆ ਮਤਾ ਕੋਈ ਇਦੂ ਆਦੂ ਹਰ ਪਾਸੋਂ ਕੁੱਤੇ ਭੌਕ ਨਿਕਲ ਪਵੇ ਤੇ ਤੇਰਾ ਦਿਲ ਹੁਸਣ ਦਾ ਪੈ ਵੰਜੇ, ਹੁਸਣ ਪਵੇ ਤੇ ਕਿਦਾਂ ਹੀ ਕੋਈ ਯਾਰ ਮੂੰਹ ਵਿੱਚੋਂ ਕਲਮਾ ਨਾ ਕੱਢ ਪਵੇ, ਮਤਾ ਕਿਦਾਂ ਹੀ ਸੜਕ ਈਮਾਨ ਵਾਲੀ ਤੇ ਸਿਰਾ ਤੇ ਮੁਸਤਕੀਮ ਤੂੰ ਥਿੜਕ ਨਾ ਜਾਵੇ, ਕੁੱਤਿਆਂ ਨੂੰ ਭੌਕਣ ਦੇਵੇ, ਇਸ ਮੇਰੂ ਆਪਣੇ ਆਪ ਨੂੰ ਜਲ ਕੇ ਤੂੰ ਚਾ ਰੱਖ, ਤੇਰੇ ਉੱਤੇ ਆਈ ਹੋਈ ਮੁਸੀਬਤ ਨੂੰ ਵੀ ਮੈਂ ਅੱਲਾ ਆਪਣੀ ਰਹਿਮਤ ਦਾ ਖਜ਼ਾਨਾ ਬੜਾ ਛੋੜੇ ਸਾ। ਆਪਣੇ ਆਪ ਨੂੰ ਜਲ ਕੇ ਰੱਖ ਅਤੇ ਜਿਹੜੇ ਨਾਲ ਲੱਗਦੇ ਹੋਣ ਸੰਗੀ ਸਾਥੀ ਹੋਵੇ, ਵੇਖੋ ਨਾ ਕੈਸਾ ਅੱਲਾ ਨੇ ਇੰਤਜ਼ਾਮ ਫਰਮਾਇਆ, ਕੈਸੀ ਤਰਤੀਬ ਰੱਖੀ ਹੈ। ਅੱਗੂ ਅੱਲਾ ਫਰਮਾਇਆ ਵਸਾ ਬੇਰੂ, ਆਪ ਤਾਂ ਬੱਚਿਆ ਬੈਠਾ ਅਤੇ ਤੂੰ ਆਖੇ ਬਸ ਮੀਆਂ ਸਾਨੂੰ ਆਪਣੀ ਜ਼ਰੂਰਤ ਹੈ, ਭਾਵੇਂ ਜਿੱਥੇ ਕੋ ਮਰਦਾ ਪਿਆ ਹੈ ਮਰੇ ਪਿਆ, ਲੁੜਦਾ ਤਾਂ ਲੁੜੇ ਪਿਆ। ਨਾ ਨਾ, ਮੋਮਿਨ ਇੰਜ ਦਾ ਬੇਹਯਾ ਨਹੀਂ ਹੁੰਦਾ, ਮੋਮਿਨ ਖੁਦ ਗਰਜ਼ ਨਹੀਂ ਹੁੰਦਾ। ਜਿੱਥੇ ਆਪਣੇ ਉੱਤੇ ਮੁਸੀਬਤ ਅਤੇ ਤਕਲੀਫ ਆਈ ਇਸ ਅਤੇ ਜਲ ਕੇ ਰੱਖੀ ਖਲਾ, ਨਾਲ ਦੇ ਲੱਗਦੇ ਮੋਮਿਨ ਮੁਸਲਮਾਨ 'ਤੇ ਵੀ ਕੋਈ ਤਕਲੀਫ ਆਵੇ, ਜਦੋਂ ਵਿਧ ਹੈ ਕਿ ਇਹਨੂੰ ਵੀ ਕੁੱਤਿਆਂ ਔਰ ਪੱਟਣ ਵਾਲੇ ਢੇਰੇ ਨੇ, ਸਾਬਰੂ ਉਹਦੇ ਕੋਲ ਹੀ ਬਣ ਕੇ ਉਹਨਾਂ ਦਾ ਝਲੀਵੇਂ ਝਲੀਵੇਂ, ਇਹ ਥੋੜ੍ਹਾ ਜਿਹਾ ਵਕਤ ਰਹਿ ਗਿਆ ਹੈ ਯਾ, ਇੰਨੇ ਤੂੰ ਆਪਣੇ ਦੰਦ ਤੱਲੇ ਕੰਨ ਰੱਖ, ਚੀ ਵੱਟ ਬਸ ਵਕਤ ਥੋੜ੍ਹਾ ਹੀ। ਫਇਨਮਾ ਅਲ ਹੁਸਰੇ ਯੁਸਰਨ, ਅੱਲਾ ਦੁੱਖ ਦਿੱਤਾ ਹੈ ਤਾਂ ਨਾਲ ਨਾਲ ਸੁੱਖ ਨੂੰ ਵੀ ਟੋਰ ਛੋੜਿਆ ਹੈ ਸਰ, ਯਾਨੀ ਖੁਦ ਵੀ ਜਲੀ ਕੇ ਰਹਿੰਦਾ ਹੈ, ਨਾਲ ਸੰਗੀਆਂ ਸਾਥੀਆਂ ਨੂੰ ਵੀ ਜਲੀ ਕੇ ਰਹਿਣ ਦੀ ਤਰਗੀਬ ਦਿੰਦਾ ਰਹਿੰਦਾ। ਜਦੋਂ ਇਹ ਦੋ ਸਿਫਤਾਂ ਉਹਨਾਂ 'ਚ ਆਵੇਂਦੀਆਂ ਨਾ, ਵਰਾਬੇ ਤੂੰ ਤ੍ਰੀ ਸਿਫਤ ਇਹ ਕਿ ਇਹੋ ਜਿਹਾ ਬੰਦੇ ਦਾ ਡਾਇਰੈਕਟ ਹਮਾ ਵਕਤ ਰਾਬਤਾ ਕਈ ਦਿਨ ਰਹਿ ਵੈਂਦਾ ਹੈ। ਬੋਲੋ, ਇਹੋ ਜਿਹਾ ਬੰਦੇ ਦੇ ਦਿਲ ਨੂੰ ਵਤ ਅੱਲਾ ਖੁਦ ਆਪਣੀ ਮੁੱਠ 'ਚ ਕਾਬੂ ਕਰ ਲੈਂਦਾ ਹੈ। ਕਿਉਂ? ਆਖਿਰ ਹੀ ਇਨਸਾਨ ਜੋ ਹੋਇਆ ਕਦੀ ਨਾ ਕਦੀ ਦਿਲ ਬਰਦਾਸ਼ਤਾ ਹੋ ਵੀ ਜਾਂਦਾ ਹੈ। ਅੱਲਾ ਫਰਮਾਉਂਦਾ ਜਿਹੜਾ ਇੰਝ ਮੇਰੇ ਨਾਲ ਘਾਟਾ ਤਾਲੁਕ ਰੱਖੇ ਨਾ, ਵਾ ਜਿੱਥੇ ਕੋਈ ਬਾਹਰ ਨਾ ਪਿਆ ਚਾਹੁੰਦਾ ਹੋ ਉਸ ਰਾਬੇ ਤੂੰ, ਉਹਦੇ ਦਿਲ ਨੂੰ ਮੈਂ ਰੱਬ ਖੁਦ ਕਾਬੂ ਕਰ ਲੈਂਦਾ ਹੋ ਨਾ, ਉਹਦੇ ਦਿਲ ਨੂੰ ਆਪਣੀ ਕੁਦਰਤ ਦੀ ਮੁੱਠ 'ਚ ਕਾਬੂ ਕਰ ਲੈਂਦਾ, ਉਹਨੂੰ ਆਧਾ ਤੂੰ ਤ੍ਰਕੜਾ ਰਹੋ, ਕੁੱਤਿਆਂ ਵੱਲ ਤੂੰ ਨਾ ਵੇਖ, ਤੇਰੀ ਇੱਜ਼ਤ 'ਚ ਮੈਂ ਅੱਲਾ ਕਮੀ ਆਵਣ। ਇੱਥੇ ਇੱਕ ਛੋਟੀ ਜਿਹੀ ਮਿਸਾਲ ਸੁਣੋ, ਫਿਰਾਉਨ ਦੇ ਦੌਰੇ ਹਕੂਮਤ ਦੇ ਅੰਦਰ ਉਸਨੇ ਐਲਾਨ ਫਰਮਾਇਆ ਕਿ ਬਨੀ ਇਸਰਾਇਲਾਂ ਦੇ ਘਰਾਂ ਦੇ ਅੰਦਰ ਜਿੱਥੇ ਹੀ ਪੁੱਤਰ ਪੈਦਾ ਹੋਵੇ, ਯੁਜ਼ਬਿਹੂ ਨਾ ਅਬਨਾ ਅਕੁਮ, ਉਹਨਾਂ ਦੇ ਪੁੱਤਰਾਂ ਨੂੰ ਕੀ ਕਰ ਦੇਣਾ, ਜ਼ਿਬਾ ਕਰ ਦੇ। ਇਹ ਫਿਰਾਉਨ ਦਾ ਇੰਤਹਾਈ ਦਰਜੇ ਦਾ ਜ਼ੁਲਮ ਆਈ, ਇਸ ਤੋਂ ਪਿੱਛੇ ਤਾਂ ਫਿਰ ਅਖੀਰ ਹੈ ਨਾ, ਜਿੱਥੇ ਨਸਲ ਕੁਸ਼ੀ ਸ਼ੁਰੂ ਹੋ ਜਾਏ। ਅਤੇ ਇਸ ਵਕਤ ਦੀ ਅਗਰ ਫਿਰਾਉਨੀਅਤ ਵੇਖਣੀ ਹੈ ਤਾਂ ਕਸ਼ਮੀਰ ਦੇ ਅੰਦਰ ਹਿੰਦੂ ਇੰਤਹਾ 'ਤੇ ਪਹੁੰਚ ਚੁੱਕਾ ਹੈ। ਜਿਵੇਂ ਫਿਰਾਉਨ ਆਪਣੇ ਜ਼ੁਲਮ ਦੀ ਇੰਤਹਾ 'ਤੇ ਪਹੁੰਚਿਆ ਹੈ, ਤਾਂ ਵੱਤ ਵੇਖੋ ਅੱਲਾ ਕਰੀਮ ਨੇ ਉਸ ਦਾ ਨਕਸ਼ਾ ਸਫ਼ਾ ਹਸਤੀ ਤੋਂ ਮਿਟਾਇਆ ਕਿ ਨਹੀਂ ਮਿਟਾਇਆ। ਮਗਰ ਸਫ਼ਾ ਹਸਤੀ ਤੋਂ ਇੰਨੇ ਨਹੀਂ ਮਿਟਿਆ ਜੋ ਬਨੀ ਇਸਰਾਇਲ ਘਰ 'ਚ ਬਹਿ ਕੇ ਦੁਆਈ ਕਰਦੇ ਹਨ, ਇੰਜ ਨਾ ਨਾ ਦੇ ਜੋ ਅੱਲਾ ਫਿਰਾਉਨੀਆਂ ਨੂੰ ਤਬਾਹ ਕਰ, ਹੈਂ ਅੱਲਾ ਫਲਾਣੇ ਨੂੰ ਤਬਾਹ ਬਰਬਾਦ ਕਰ ਅਤੇ ਇੰਜ ਕਰ ਅਤੇ ਉਹ ਕਰ, ਨਹੀਂ। ਉਸ ਕੌਮ ਨੂੰ ਲੀਡ ਕਰਨੇ ਵਾਸਤੇ ਅੱਲਾ ਸਪੈਸ਼ਲ ਮੂਸਾ ਕਲੀਮੁੱਲਾ ਨੂੰ ਖੜਾ ਫਰਮਾਇਆ। ਇੰਨੇ ਨਹੀਂ ਫਿਰਾਉਨ ਤਬਾਹ ਬਰਬਾਦ ਹੋਇਆ, ਜਬ ਤੱਕ ਕੌਮ ਦੇ ਸਰਬਰਾਹ ਦੇ ਦਿਲ ਦੇ ਅੰਦਰ ਪੈਗੰਬਰਾਨਾ ਸਿਪਰਟ ਨਾ ਮੌਜੂਦ ਹੋਵੇ, ਫਿਰ ਕਦੀ ਵੀ ਕਾਫਿਰ ਜਿਹੜਾ ਮੁਸਲਮਾਨ ਕੌਮ ਦੇ ਉੱਤੇ ਗਾਲਿਬ ਨਹੀਂ ਆ ਸਕਦਾ। ਅਸਾਂ ਤਾਂ ਸਿਰਫ ਬਹਿ ਕੇ ਇੱਥਾਂ ਹੀ ਉਂਗਲੀਆਂ 'ਤੇ ਬਹਿ ਕੇ ਕਸ਼ਮੀਰ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ ਨਾ ਭਾਈਓ, ਅੱਲਾ ਦੀ ਕਸਮ ਹੈ, ਇਹ ਜਿਹੜੀ ਫੇਸਬੁੱਕ ਜਾਂ ਇੰਟਰਨੈਟ, ਤੁਸੀਂ ਕਦੀ ਪਤਾ ਕੀਤਾ ਹੈ, ਸੋਚਿਆ ਹੈ? ਮਗਰਬ ਨੇ ਸਰਵੇ ਕੀਤਾ ਹੈ, ਪੂਰੀ ਦੁਨੀਆ ਵਿੱਚੋਂ ਪਹਿਲੇ ਨੰਬਰ 'ਤੇ ਇੰਟਰਨੈਟ 'ਤੇ ਫੇਸਬੁੱਕ ਇਸਤੇਮਾਲ ਕਰਨ ਵਾਲੇ ਯੂਜ਼ਰ ਲੋਕ ਪਾਕਿਸਤਾਨ ਦੇ ਮੁਸਲਮਾਨ ਹੈ।
ਪੂਰੀ ਦੁਨੀਆ 'ਚ ਪਹਿਲੇ ਨੰਬਰ ਦੇ ਅਤੇ ਇਜਾਦ ਇਹ ਕਹਿ ਕੀਤੀ ਹੈ ਅੰਗਰੇਜ਼ ਨੇ ਕੀਤੀ ਕਿਉਂ ਉਸ ਵੇਖਿਆ ਵੀ ਇਸ ਮੁਸਲਮਾਨ ਕੌਮ ਨੂੰ ਉਂਝ ਅਸਾਂ ਤਬਾਹ ਨਹੀਂ ਕਰ ਸਕਦੇ ਇਹਦੇ ਹੱਥੇ ਖਿਡੌਣਾ ਦਿਓ ਇਸੇ 'ਚ ਮਸਤ ਪਿਆ ਰਹਿ ਭਾਵੇਂ ਇਹਦੀ ਧੀ ਅਤੇ ਭੈਣ ਦੀ ਚਾਦਰ ਨੂੰ ਕਾਫਿਰ ਲੀਰਾ ਲੀਰਾ ਕਰ ਛੋੜੇ ਨੇ ਇਹ ਇੱਥਾਂ ਹੀ ਬਹਿ ਕੇ ਬਕਵਾਸਾਤ ਮਰੇ ਸੀ ਕਦੀ ਆਪਣੀ ਇਮਾਨ ਦੀ ਜ਼ੁਰਤ ਅਤੇ ਗੈਰਤ ਦਾ ਮੁਜ਼ਾਹਰਾ ਨਾ ਕਰੇ ਸੀ ਖੈਰ ਬਹਰਾਲ ਮੂਸਾ ਅਲੈਹਿ ਸਲਾਤੁ ਵਸਲਾਮ ਦੀ ਅਜਾ ਪੈਦਾਇਸ਼ ਵੀ ਨਹੀਂ ਹੋਈ ਇਹ ਉਸ ਤੋਂ ਪਹਿਲੇ ਜ਼ੁਲਮ ਸ਼ੁਰੂ ਹੋ ਗਿਆ ਮੂਸਾ ਅਲੈਹਿ ਸਲਾਤੁ ਵਸਲਾਮ ਦੀ ਵਿਲਾਦਤ ਦਾ ਵਕਤ ਆ ਗਿਆ ਉੱਤੋਂ ਵੇਖੋ ਤਦਬੀਰ ਫਿਰਾਉਣ ਦੀ ਇਹ ਹੈ ਕਿ ਮੁਸਲਮਾਨ ਬਣੀ ਇਸਰਾਈਲੀਆਂ ਦੇ ਘਰ ਦੇ ਅੰਦਰ ਅਗਰ ਬੱਚਾ ਬੇਟਾ ਪੈਦਾ ਹੋਵੇ ਉਹਨੂੰ ਜ਼ਿਬਾ ਕਰ ਦਿਓ ਇੱਦੂ ਅੱਲਾ ਕਰੀਮ ਹੁਣ ਮੂਸਾ ਕਲੀਮੁੱਲਾ ਨੂੰ ਚੂਕੇ ਦੁਨੀਆ 'ਤੇ ਲਿਆਉਣ ਦਾ ਫੈਸਲਾ ਫਰਮਾ ਲਿਆ ਤੋ ਭਾਵੇਂ ਵਕਤ ਦਾ ਹਾਕਮ ਫਿਰੌਨ ਲੱਤਾਂ ਖੜੀਆਂ ਆਪਣੀਆਂ ਚੱਕਰੇ ਅੱਲਾ ਦੇ ਆਏ ਹੋਏ ਫੈਸਲੇ ਨੂੰ ਟਾਲ ਸਕਦਾ ਕੋਈ ਨਹੀਂ ਮੂਸਾ ਅਲੈਹਿ ਸਲਾਤੁ ਵਸਲਾਮ ਦੀ ਵਾਲਿਦਾ ਮੁਹਤਰਮਾ ਹਾਮਲਾ ਹੋ ਗਈਆਂ ਖੈਰ ਵਿਲਾਦਤ ਵੀ ਹੋ ਗਈ ਬੱਚਾ ਪੈਦਾ ਹੋ ਗਿਆ ਮੂਸਾ ਅਲੈਹਿ ਸਲਾਤੁ ਵਸਲਾਮ ਬਾਹਰੋਂ ਘਰ ਦੇ ਸ਼ੁਰੂ 'ਤੇ ਮੌਜੂਦ ਹੈ ਅਤੇ ਇਹ ਸਿਹਤਮੰਦ ਬੱਚੇ ਦੀ ਅਲਾਮਤ ਆਉਂਦੀ ਹੈ ਜੂੰ ਹੀ ਰੇਵੇਂ ਮਾਦਰ 'ਚ ਬਾਹਰ ਨਿਕਲਦਾ ਇੱਕ ਵਾਰੀ ਬਕਾੜ ਤਾਂ ਨਿਕਲਦਾ ਸੀ ਰੋਂਦਾ ਤਾਂ ਹੈ ਅਤੇ ਜਿਹੜਾ ਬੱਚਾ ਨਿਕਲੇ ਅਤੇ ਰੋਵੇ ਨਹੀਂ ਨਾ ਦਾਈਆਂ ਮਾਈਆਂ ਸਿਆਣੀਆਂ ਪਰੇਸ਼ਾਨ ਹੋ ਜਾਂਦੀਆਂ ਅਤੇ ਅੱਲਾ ਖੈਰ ਕਰੇ ਇਹਨੂੰ ਕੋਈ ਰੋਗ ਤਾਂ ਨਹੀਂ ਉਹਨੂੰ ਪੁੱਠਾ ਸਿੱਧਾ ਕਰਕੇ ਥਾਪੜੇ ਛਾਪੜੇ ਮਰੇਂਦੀਆਂ ਖੜਕਾਈਂਦੀਆਂ ਬਾਕੀ ਨਾ ਹੀ ਸਾਹ ਇਹਦਾ ਨਿਕਲੇ ਚੀਕਦਾ ਬਾਖਦਾ ਕਿਉਂ ਨਹੀਂ ਪਿਆ ਜੂੰ ਹੀ ਮੂਸਾ ਅਲੈਹਿ ਸਲਾਤੁ ਵਸਲਾਮ ਆਏ ਦੁਨੀਆ 'ਤੇ ਬਾਹਰ ਸ਼ੁਰਤੇ ਪਹਿਰੇਦਾਰ ਖਲੋਤੇ ਫਿਰ ਆਉਂਦੇ ਮਗਰ ਅੱਲਾ ਦੀ ਕੁਦਰਤ ਐਸੀ ਹੈ ਕਿ ਅੱਲਾ ਕਰੀਮ ਨੇ ਮੂਸਾ ਅਲੈਹਿ ਸਲਾਤੁ ਵਸਲਾਮ ਨੂੰ ਮਹਿਫੂਜ਼ ਫਰਮਾਇਆ ਮਾਂ ਪਰੇਸ਼ਾਨ ਹੋ ਗਈ ਬੱਚਾ ਪੈਦਾ ਹੋ ਗਿਆ ਹੁਣ ਇੰਨਾ ਬਾਹਰ ਦੇ ਖਲੋਤੇ ਪੁਲਿਸ ਵਾਲਿਆਂ ਨੂੰ ਪਤਾ ਲੱਗਾ ਤਾਂ ਇੰਨਾ ਮੇਰੇ ਕੋਲ ਖੋ ਕੇ ਮੇਰੀ ਅੱਖੀ ਦੇ ਸਾਹਮਣੇ ਜ਼ਿਬਾ ਕਰ ਛੋੜਨਾ ਅਤੇ ਮਾਂ ਦੁਨੀਆ ਦਾ ਹਰ ਦੁੱਖ ਸਹਿ ਸਕਦੀ ਹੈ ਮਗਰ ਔਲਾਦ ਦਾ ਦੁੱਖ ਵੇਖ ਕੇ ਬਰਦਾਸ਼ਤ ਨਹੀਂ ਕਰੇ ਦੀ ਇੱਥੇ ਵੇਖ ਜਿੱਥੇ ਅੱਲਾ ਨੇ ਫਰਮਾਇਆ ਰਾਬੇ ਤੂੰ ਰਬਤ ਪੈਦਾ ਹੋ ਵੈਂਦਾ ਹੀ ਹੋ ਜਾਏ ਬੰਦੇ ਦਾ ਮੈਂ ਰੱਬ ਨਾਲ ਡਾਇਰੈਕਟ ਉਹਦਾ ਤਾਲੁਕ ਮੈਂ ਰੱਬ ਨਾਲ ਪੈਦਾ ਹੋ ਜਾਂਦਾ ਮਾਂ ਪਰੇਸ਼ਾਨ ਹੋਈ ਅੱਲਾ ਨੇ ਫਰਮਾਇਆ ਇਨ ਖਿਫਤੇ ਪਹਿਲੀ ਗੱਲ ਤਾਂ ਇਹ ਵੀ ਤੈਨੂੰ ਖੌਫ ਕਰਨ ਦੀ ਜ਼ਰੂਰਤ ਕੋਈ ਨਹੀਂ ਇਹਨੂੰ ਚਾਹ ਅਨ ਅਰਜ਼ ਆਈ ਹੈ ਇਹਨੂੰ ਛਾਤੀ ਨਾਲ ਲਗਾ ਦੁੱਧ ਪੀਵਾ ਅਤੇ ਜਿੱਥੇ ਜਦੋਂ ਤੈਨੂੰ ਕੋਈ ਖਤਰਾ ਜਿਹਾ ਮਹਿਸੂਸ ਹੋਇਆ ਨਾ ਉਸ ਵਕਤ ਤੇਰੇ ਬੱਚਣ ਦੀ ਤਦਬੀਰ ਦਾ ਮੈਂ ਅੱਲਾ ਫਿਰ ਤੈਨੂੰ ਆਰਡਰ ਫਰਮਾ ਦੇ ਸਾਂ ਫਿਲਹਾਲ ਜਿਹੜਾ ਤੈਨੂੰ ਇਹ ਫਰਮਾਇਆ ਕਿ ਇਹਨੂੰ ਚਾਹ ਕੇ ਦੁੱਧ ਪਿਲਾਈ ਰੱਖ ਪਰੇਸ਼ਾਨ ਨਾ ਹੋ ਬੱਚਾ ਜਾਣੇ ਤਾਂ ਅਸਾਂ ਜਾਣਾ ਹੈ ਤੂੰ ਇੰਨੇ ਡਰ ਦੀ ਵਜ੍ਹਾ ਤੂੰ ਕਦੀ ਬਿਸਤਰੇ ਜਾ ਕੇ ਲੁਕਾਈਂਦੀ ਹੈ ਕਦੀ ਜਾ ਕੇ ਪੜਛੱਤੀ 'ਤੇ ਚੱਲ ਲੁਕਾਇਆ ਕਦੀ ਵਾਂਝ ਕੇ ਛੱਤ 'ਤੇ ਰੱਖ ਆਇਆ ਕਦੀ ਕਿਦਾਂ ਹੀ ਚੱਲ ਲੁਕਾਇਆ ਮਤਾਂ ਦੁਸ਼ਮਣਾਂ ਨੂੰ ਪਤਾ ਨਾ ਲੱਗ ਜਾਵੇ ਅੱਲਾ ਫਰਮਾਇਆ ਇੰਨ ਤੂੰ ਕਦੋਂ ਤੱਕ ਡਰਦੀ ਰਹਿ ਵੈਸੇ ਮੈਂ ਤੈਨੂੰ ਆਧਾ ਪਿਆ ਇਹਨੂੰ ਚਾਹ ਛਾਤੀ ਨਾਲ ਲਾ ਦੁੱਧ ਪਿਲਾਉਣਾ ਤੂੰ ਸ਼ੁਰੂ ਕਰ ਦੇ ਤੇਰੇ ਬੱਚੇ ਦੀ ਹਿਫਾਜ਼ਤ ਦਾ ਜ਼ਿੰਮੇਵਾਰ ਖੁਦ ਮੈਂ ਅੱਲਾ ਆਪ ਇੱਕ ਗੱਲ ਸਮਝੋ ਕੁਰਾਨ ਪਾਕ ਦੇ ਅੰਦਰ ਅੱਲਾ ਨੇ ਇੱਥੇ ਲਫ਼ਜ਼ ਬੋਲਿਆ ਓ ਹਈ ਨਾ ਹਮਨੇ ਵਹੀ ਕੀ ਇਲਾ ਉਮੇ ਮੂਸਾ ਮੂਸਾ ਕੀ ਮਾਂ ਕੀ ਤਰਫ ਸਮਝ ਰਹੇ ਹੋ ਅਤੇ ਵਹੀ ਅੱਲਾ ਦੀ ਨਬੀਆਂ 'ਤੇ ਆਉਂਦੀ ਹੈ ਕਿਹਨਾਂ 'ਤੇ ਆਉਂਦੀ ਹੈ ਅਤੇ ਨਬੀਆਂ ਵਿੱਚੋਂ ਕੋਈ ਔਰਤ ਵੀ ਨਬੀ ਬਣ ਕੇ ਨਹੀਂ ਆਈ ਮਾ ਅਰਸਲਨਾ ਮਿਨ ਕਬਲਿਕ ਇਲਾ ਰਿਜਾਲਨ ਤੇਰੇ ਤੂੰ ਪਹਿਲੇ ਜਿਤਨੇ ਵੀ ਨਬੀ ਆਏ ਨੇ ਮੇਰਾ ਪੈਗੰਬਰ ਰਿਜਾਲਨ ਸਾਰੇ ਰਜੁਲ ਮਰਦ ਮੁਜ਼ੱਕਰ ਇਹ ਮਰਦ ਨਬੀ ਬਣ ਕੇ ਆਏ ਹਨ ਉਹਨਾਂ ਨਬੀਆਂ 'ਚੋਂ ਕੋਈ ਮੁਅੰਨਸ ਔਰਤ ਸਾਡੀ ਨਬੀ ਬਣ ਕੇ ਨਹੀਂ ਹੈ ਤੋ ਉਹ ਹੈ ਨਾ ਵਈ ਕੀ ਹਮਨੇ ਤੋ ਇਸ ਦਾ ਮਾਨਾ ਇਹ ਹੈ
ਕਿ ਅਸਾਂ ਮੂਸਾ ਦੇ ਮਾਂ ਦੀ ਦਿਲ ਦੇ ਅੰਦਰ ਉਹ ਮਜ਼ਮੂਨ ਪਾ ਛੋੜਿਆ, ਉਹਦੇ ਦਿਲ 'ਚ ਇਲਕਾ ਕਰ ਦਿੱਤਾ। ਔਹੈਨਾ ਇਲਾ ਉਮ ਮੂਸਾ ਅਨ ਅਰਜ਼ਈ, ਅੱਲਾ ਫਰਮਾਉਂਦਾ ਹੈ ਅਸਾਂ ਮੂਸਾ ਅਲੈ ਸਲਾਤੁ ਅਸਲਾਮ ਨੂੰ ਫਰਮਾਇਆ ਇਹਨੂੰ ਚਾਹ ਕੇ ਦੁੱਧ ਪਿਲਾਉਣਾ ਸ਼ੁਰੂ ਕਰ ਦੇ, ਜਦਾਂ ਤੈਨੂੰ ਖਤਰਾ ਮਹਿਸੂਸ ਹੋਵੇ ਕਿ ਮੇਰੇ ਪੁੱਤਰ ਦੀ ਜਾਨ ਨੂੰ ਖਤਰਾ ਹੈ, ਉਸ ਵਕਤ ਤੋਂ ਕਹਿ ਕਰਨਾ ਅਨ ਅਲਕੀ ਫਿਲ ਯੰਮੇ, ਇਹਨੂੰ ਮੇਰੇ ਅੱਖੇ ਲੱਗ ਕੇ ਚਾ ਕੇ ਅਤੇ ਦਰਿਆ ਵਿੱਚ ਸੱਟ ਦੇਵੇਂ। ਅੱਲਾ ਇੰਨੇ ਚਾਹ ਕੇ ਵਗਾ ਛੋੜਾਂ। ਅੱਲਾ ਕਰੀਮ ਫਰਮਾਉਂਦਾ ਨਹੀਂ ਨਹੀਂ, ਬਲਕਿ ਇੱਕ ਲੱਕੜ ਦਾ ਸੰਦੂਕ ਬਣਾ ਲੈ, ਉਸ ਸੰਦੂਕ ਦੇ ਅੰਦਰ ਬੱਚੇ ਨੂੰ ਪਾ ਕੇ ਅਤੇ ਵੱਲ ਉਸ ਸੰਦੂਕ ਨੂੰ ਪਾਣੀ ਦੀ ਕੰਢ 'ਤੇ ਲੁੜਾ ਦੇ। ਅੱਲਾ ਪਾਕਾ ਹੋਇਓ ਜੂ ਬੇਨਿਆਜ਼, ਜਿਵੇਂ ਮਰਜ਼ੀ ਆਵੀ ਤੂੰ ਕਰ ਦੇਵੇਂ, ਤੇਰੇ ਅੱਗੋਂ ਤਾਂ ਚੋਂ ਚਿਰਾਂ ਕਰਨ ਦੀ ਇਜਾਜ਼ਤ ਨਹੀਂ, ਮਗਰ ਬੇਪਰਵਾਹ ਜੋ ਹੋਇਓ ਤੇ ਵੀ ਤਾਂ ਤੈਨੂੰ ਪਤਾ ਹੈ ਕਿ ਮਾਵਾਂ ਦੇ ਦਿਲ ਕਿਹੜੇ ਨਰਮੋ ਨਾਜ਼ੁਕ ਹੁੰਦੇ ਨੇ, ਇਹ ਕੰਮ ਦਾ ਆਡਰ ਇਹਦਾ ਕੋਈ ਭਿਰਾ ਹੁੰਦਾ ਤਾਂ ਉਹਨੂੰ ਚਾ ਆਖਿਆ, ਮਗਰ ਇਹ ਕੰਮ ਵੀ ਤੂੰ ਮਾਂ ਨੂੰ ਪਿਆ ਦੇ, ਤੈਨੂੰ ਪਤਾ ਹੈ ਕਿ ਮਾਂ ਦਾ ਦਿਲ ਜੋ ਐਡਾ ਨਰਮ ਬਣਾਇਆ, ਵੱਲ ਯਕੀਨਨ ਉਹਦੇ ਦਿਲ ਨੂੰ ਮਜ਼ਬੂਤ ਕਰਨ ਵਾਲਾ ਵੀ ਕੌਣ ਹੈ, ਲਿਹਾਜ਼ਾ ਜਦਾ ਸੰਦੂਕ ਬਣਾ ਕੇ ਵਿੱਚ ਪੁੱਤਰ ਨੂੰ ਚੱਲ ਰੱਖਿਆ ਹੈ। ਅੱਲਾ ਕਰੀਮ ਫਰਮਾਉਂਦਾ ਹੈ ਚੱਲ ਤੂੰ ਆਪ ਸਿਰ 'ਤੇ ਨਾ ਰੱਖ, ਬਲਕਿ ਇਸ ਬੱਚੇ ਦੇ ਸੰਦੂਕ ਨੂੰ ਇਹਦੀ ਭੈਣ ਦੇ ਸਿਰ 'ਤੇ ਰੱਖਾ ਚਾ, ਅਤੇ ਉਹ ਵੰਜ ਕੇ ਅਤੇ ਪਾਣੀ ਦੇ ਅੰਦਰ ਇਹਨੂੰ ਲੁੜਾ ਕੇ ਆਵੇ, ਮਗਰ ਇਸ ਭੈਣ ਨੂੰ ਇਹ ਵੀ ਆਖੇ ਕਿ ਦਰਿਆ ਦੇ ਕਿਨਾਰੇ ਕਿਨਾਰੇ ਟੁਰਦੀ ਵੀ ਵੰਜੇ ਕਿ ਇਹ ਸੰਦੂਕ ਕਿਹੜੇ ਪਾਸੇ ਰੁਕ ਕਰਕੇ ਵਹਿੰਦਾ ਪਿਆ ਹੈ, ਕਿਉਂ ਤਾਂ ਕਿ ਇਸ ਦੀ ਭੈਣ ਆ ਕੇ ਤੈਨੂੰ ਸੰਦੂਕ ਦੀ ਹਾਲਤ ਵੀ ਦੱਸੇ, ਤੈਨੂੰ ਤਸੱਲੀ ਹੋ ਜਾਏ ਕਿ ਜਿਹੜਾ ਕੰਮ ਅੱਲਾ ਨੇ ਮੈਨੂੰ ਆਖਿਆ ਹੈ ਉਸ ਕੰਮ ਦੇ ਅੰਦਰ ਕਦੀ ਅੱਲਾ ਕਰੀਮ ਮੁਸੀਬਤ ਬਣਾਇੰਦਾ। ਹੁਣ ਆਪਣੇ ਇਮਾਨ ਨਾਲ ਦੱਸੋ ਵੀ ਕੋਈ ਮਾਂ ਆਪਣੇ ਹੱਥਾਂ ਨਾਲ ਹੀ ਆਪਣੇ ਪੁੱਤ ਨੂੰ ਚਾ ਕੇ ਅੱਗੇ ਸਟੇਂਦੀ ਹੈ? ਹਾਂ, ਇਹ ਜਿਗਰਾ ਹੈ ਕਿ ਨਹੀਂ? ਮਗਰ ਇੱਥਾਂ ਹੀ ਹੁਣ ਅੱਲਾ ਕਰੀਮ ਪਿਆ ਫਰਮਾਉਂਦਾ ਹੈ ਇਹ ਅਸਾਂ ਅਜ਼ਮਾਇਸ਼ ਉਹਦੇ ਉੱਤੇ ਸੱਟੀ ਹੈ, ਪਰੇਸ਼ਾਨੀ ਉਹਦੇ ਉੱਤੇ ਪਾਈ ਸੇ, ਮੁਸੀਬਤ ਆਈ ਹੈ, ਮਗਰ ਵੇਖ ਲਓ ਆਪ ਜਲ ਕੇ ਆਪਣੇ ਆਪ ਨੂੰ ਰੱਖਿਆ ਹਿੱਸ, ਆਪਣੇ ਆਪ ਨੂੰ ਇੰਜ ਡੱਕ ਕੇ ਰੱਖਿਆ ਹਿੱਸ ਕੇ ਕਿਦਾਂ ਹੀ ਕਹਿਣ ਦੇ ਸਾਹਮਣੇ, ਉਹ ਜਿਵੇਂ ਔਰਤਾਂ ਦੀ ਆਦਤ ਹੁੰਦੀ ਹੈ, ਹੋਰ ਕਿਦਾਂ ਹੀ ਮੌਕਾ ਨਾ ਮਿਲੇ ਅਤੇ ਤੰਦੂਰ 'ਤੇ ਤਾਂ ਫਿਰ ਰਾਮ ਕਹਾਣੀ ਸਾਰੀ ਦੱਸਦੀਆਂ ਕਿ ਨਹੀਂ? ਔਰਤਾਂ ਦੀ ਇੱਕ ਆਦਤ ਹੁੰਦੀ ਹੈ, ਇਸੇ ਵਾਸਤੇ ਮੌਲਨਾ ਰੂਮ ਨੇ ਲਿਖਿਆ ਵੀ ਜਿੱਥੇ ਚਾਰ ਪੰਜ ਔਰਤਾਂ ਬੈਠੀਆਂ ਹੋਵੇ ਅਤੇ ਚੁੱਪ ਕਰਕੇ ਬੈਠੀਆਂ ਹੋਵੇ, ਇਹਨਾਂ ਦੋ ਕੰਮਾਂ 'ਚੋਂ ਇੱਕ ਜ਼ਰੂਰ ਹੋ ਸੀ, ਜਾਂ ਉਹ ਬਿਮਾਰ ਹੈ ਨਹੀਂ ਜਾਂ ਉਹ ਗੂੰਗੀਆਂ ਨੇ, ਨਿੱਥੇ ਜਿੱਥੇ ਬੈਠੀਆਂ ਹੋਵੇ ਉੱਥੇ ਚੁੱਪ, ਕੋਈ ਨਾ ਕੋਈ ਕੋਰ ਸ਼ੋਰ ਲੱਗੀ ਰਹਿ ਪੈਂਦੀ। ਇਹ ਕਰਮ ਵਾਲੀਆਂ ਜਿੱਥੇ ਬਵੇ ਨਾ ਕਹਿ ਨਾ ਕਹਿ ਦੀ ਗੀਬਤ ਹੀ ਕਰੇ ਸਨ, ਕਦੀ ਇਹਨਾਂ ਦੇ ਮੂੰਹ 'ਚੋਂ ਅੱਛੀ ਗੱਲ। ਖੈਰ, ਔਰਤ ਹੋ ਕੇ ਆਪਣੇ ਆਪ ਨੂੰ ਜਲ ਕੇ ਰੱਖਿਆ ਕਿਦਾਂ ਹੀ ਇੰਜ ਨੇ ਸਾਖਿਆ ਵੀ ਮੇਰੇ ਤਾਂ ਘਰ ਛੂਹਰ ਜੰਮਿਆ ਅਤੇ ਮੈਂ ਤਾਂ ਇੰਜ ਉਹਨੂੰ ਲੁਕਾ ਕੇ ਪਈ ਹਾਂ ਅਤੇ ਤੂੰ ਵੀ ਇੰਜ ਕਰ ਲਵੇਂ ਜੇ ਤੇਰੇ ਘਰ ਹੀ ਛੂਹਰ ਜੰਮ ਪਵੇ ਤਾਂ, ਅਤੇ ਮੁੜ ਇੰਜ ਨਾਲ ਵਾ ਤੇ ਵੀ ਆ ਦਿਨ ਤੈਨੂੰ ਦਸੈਂਦੀ ਪਈ ਆ ਅੱਗਾਂ ਕਹਿ ਨੂੰ। ਮਗਰ ਕਮਾਲ ਜ਼ਰਫ ਦੀ ਔਰਤ ਉਹ ਹੈ ਜਿਸ ਦਾ ਜ਼ਿਕਰ ਖੁਦ ਅੱਲਾ ਦੇ ਕੁਰਾਨ ਨੇ ਫਰਮਾ ਛੋੜਿਆ,
ਜੂੰ ਹੀ ਜਦੋਂ ਪਾਣੀ ਦੇ ਅੰਦਰ ਲੂਣਾ ਵਿਣ ਲੱਗੀ। ਇੱਥੇ ਉਹ ਅੱਲਾਹ ਦਾ ਕੁਰਾਨ ਫਰਮਾਉਂਦਾ ਵਾ ਰੱਬਤ ਨਾ ਅਲਾ ਕਲ ਬਿਹਾ, ਇੱਥੇ ਫਰਮਾਇਆ ਇਸ ਬੇਰੂ ਅਸਾ ਬੇਰੂ ਅਰਾਬੇ ਤੂੰ, ਜਦੋਂ ਸਬਰ ਵੀ ਕਰੇਂਦਾ ਹੈ ਅਤੇ ਦੋਵਾਂ ਨੂੰ ਵੀ ਸਬਰ ਦੀ ਤਲਕੀਨ ਕਰੇਂਦਾ ਹੈ ਅਤੇ ਵੱਲ ਇਹੋ ਜਿਹਾ ਬੰਦੇ ਦਾ ਰਾਬੇ ਤੂੰ ਡਾਇਰੈਕਟ ਰਾਬਤਾ ਹੁੰਦਾ ਤੋ ਕਹਿੰਦੇ ਨਾਲ ਹੁੰਦਾ। ਇੱਥੇ ਵੇਖੋ ਇਸ ਮੂਸਾ ਦੀ ਮਾਂ ਦੇ ਸਿਰ 'ਤੇ ਅੱਲਾ ਕਰੀਮ ਨੇ ਭਾਰ ਵੀ ਅਜੀਬ ਜਿਹਾ ਚਵਾਇਆ ਕਿ ਸਿਰ 'ਤੇ ਪੁੱਤਰ ਲਭਾਰ ਚ ਰਖਾਇਆ ਇਸ ਕਿ ਇਸ ਨੂੰ ਆਪਣੇ ਹੱਥਾਂ ਨਾਲ ਇਹਨੂੰ ਪਾਣੀ ਦੇ ਅੰਦਰ ਲੋੜ ਕੇ ਆ। ਮਗਰ ਅੱਲਾ ਫਰਮਾਉਂਦਾ ਹੈ ਮਾਂ ਦਾ ਦਿਲ ਕਿੱਥੇ ਬਰਦਾਸ਼ਤ ਕਰ ਸਕਦਾ ਹੈ, ਵਾਰਾ ਬਤਨਾ ਰਬਤਨਾ ਅਲਾ ਕਲਬੇਗਾ, ਉਸ ਦੇ ਦਿਲ ਨੂੰ ਮੈਂ ਅੱਲਾ ਨੇ ਆਪਣੀ ਕੁਦਰਤ ਦੀ ਮੁੱਠ 'ਚ ਕਾਬੂ ਕਰ ਲਿਆ। ਕਿਉਂ ਲਿਤਕੂ ਨਾ ਮਿਨਲ ਮੂਕਨੀ ਕਿ ਉਹਨੂੰ ਯਕੀਨ ਹੋ ਜਾਏ ਕਿ ਜਿਹੜਾ ਰੱਬ ਦਾ ਫੈਸਲਾ ਹੁੰਦਾ ਹੈ ਉਸ ਦੇ ਅੰਦਰ ਕਦੀ ਰੱਦੋ ਬਦਲ ਹੋ ਸਕਦਾ। ਹੁਣ ਮਾਂ ਅੱਗੂ ਬੋਲੀ ਤਾਂ ਨਹੀਂ ਮਗਰ ਉਹਦੇ ਦਿਲ ਦੀ ਖੁਦਾ ਬੁੱਝ ਲਈ ਵੀ ਇਹਦਾ ਦਿਲ ਕਿ ਆਧਾ ਖਲਾ। ਅੱਲਾ ਨੇ ਫਰਮਾਇਆ ਵਲਾ ਤਹਜ਼ਨੀ, ਇੱਕ ਤਾਂ ਪੁੱਤਰ ਦਾ ਖੌਫ ਵੀ ਨਾ ਕਰ ਅਤੇ ਦੂਆ ਆਪਣੇ ਪੁੱਤਰ ਦੇ ਨਿਖੜਨ ਦਾ ਗਮ ਵੀ ਦਿਲ 'ਚ ਪੈਦਾ ਨਾ ਕਰ। ਇਲਾ ਰੂ ਲਈ ਕੇ ਸਾਡਾ ਵਾਦਾ ਹੈ ਯਾ, ਇੰਜ ਚੀ ਵੱਟ ਕੇ ਰੱਖ ਆਪਣੇ ਆਪ ਨੂੰ ਜਲ ਕੇ ਰੱਖ, ਇੱਕ ਵਕਤ ਇੰਜ ਦਾਵਣ ਵਾਲੇ ਅਸਾਂ ਇਹੋ ਸਗਵਾਂ ਪੁੱਤ ਲੋਟਾ ਕੇ ਤੈਨੂੰ ਦੇ ਦੇਣਾ ਵੈ। ਰਾਤ ਦੂਹ ਲੋਟਾ ਦੀ ਸਾਂ ਤੈਨੂੰ ਇਲਈ ਕੇ, ਇਸੇ ਤੇਰੀ ਝੋਲੀ 'ਚ ਆਵਾਈ ਸੀ। ਅੱਲਾ ਦੇ ਕੰਮਾਂ ਦੀ ਹਿਕਮਤਾਂ ਦਾ ਕਿਹਨੂੰ ਪਤਾ ਹੈ। ਮਾਂ ਦੀ ਅੱਖੀ ਦੇ ਸਾਹਮਣੇ ਜਦਾਂ ਖੁਦ ਵੇਧੀ ਪਈ ਹੈ ਜੋ ਮੈਂ ਛੂਵਰ ਨੂੰ ਪਾਣੀ 'ਚ ਲੜਾਈਦੀ ਪਈ ਹਾਂ, ਹੁਣ ਵਾਲੇ ਤਾਂ ਹਟ ਕੇ ਮਾਂ ਦੀ ਝੋਲੀ 'ਚ ਆਵਣਾ, ਇਹਦੇ ਅਸਬਾਬ ਉਹ ਖੁਦ ਮੁਸੱਬੇ ਵੀ ਜਾਣ ਸਕਦਾ ਹੈ, ਦੁਨੀਆ ਨੂੰ ਇਲਮ ਨਹੀਂ ਹੋ ਸਕਦਾ। ਮਗਰ ਅੱਲਾ ਜੋ ਆਖਿਆ ਉਸਨੇ ਯਕੀਨ ਕਰ ਲਿਆ ਵੀ ਅੱਲਾ ਜਿਹੜਾ ਹੁਕਮ ਫਰਮਾ ਦਿੱਤਾ ਇਸੇ 'ਚ ਤਬਦੀਲੀ ਨਹੀਂ ਆ ਸਕਦੀ। ਜਿਸ ਵਕਤ ਚਲਦਿਆਂ ਚਲਦਿਆਂ ਇਹ ਸੰਦੂਕ ਅੱਲਾ ਤਵੱਜੋ ਕਰਿਆ, ਇੱਕ ਜਗ੍ਹਾ ਤੇ ਅੱਲਾ ਫਰਮਾਉਂਦਾ ਹੈ ਮੋਏ ਬੰਦਾ ਮੁਰਦਾ ਬੰਦਾ ਮਈਅਤ ਇੰਨੇ ਕਹਿੰਦੀ ਵੀ ਨਹੀਂ ਸੁਣਦਾ, ਜਿਵੇਂ ਪਾਣੀ ਕਿਸੇ ਦੀ ਸੁਣਨ ਦੀ ਤਾਕਤ ਰੱਖਦਾ। ਪਾਣੀ ਸੁਣਦਾ ਹੈ? ਮੂਸਾ ਅਲੈਹਿ ਸਲਾਤੁ ਵਸਲਾਮ ਦੀ ਮਾਂ ਆਖਿਆ ਅੱਲਾ ਸਾਈਆਂ ਪਾਣੀ ਤਾਂ ਕਿਸੇ ਦੀ ਸੁਣਦਾ ਹੀ, ਤੇ ਇਹਦੀ ਕੰਡ ਉੱਤੇ ਮੇਰੇ ਪੁੱਤ ਨੂੰ ਤੋਏ ਲੁੜਾਵਣਾ ਹੈ, ਪਤਾ ਨਹੀਂ ਇਸਨੇ ਕਿਵੇਂ ਪੁੱਠੀਆਂ ਸਿੱਧੀਆਂ ਫੇਟਾਂ ਮਾਰਨੀਆਂ ਨੇ, ਤੇ ਮਾਸੂਮ ਜਿਹੀ ਜਾਨ ਹੈ ਕਿਦਾਂ ਹੀ ਮਰ ਨਾ ਵੰਜੇ। ਅੱਲਾ ਕਰੀਮ ਨੇ ਇਹ ਵੀ ਮਸਲਾ ਸਾਬਿਤ ਕਰ ਦਿੱਤਾ ਹੈ, ਪਾਣੀ ਵਾਕੇ ਕਿਸੇ ਦੀ ਨਹੀਂ ਸੁਣਦਾ, ਮਗਰ ਨਾ ਸੁਣਨ ਵਾਲੇ ਨੂੰ ਜੇ ਸੁਣਾਵਣ 'ਤੇ ਆ ਜਾਵਾਂ ਤਾਂ ਮੈਨੂੰ ਡੱਕਾ ਦੇਵਣ ਵਾਲਾ ਵੀ ਕੋਈ ਨਹੀਂ ਹੈ। ਪਾਣੀ ਕਿਸੇ ਦੀ ਨਹੀਂ ਸੁਣਦਾ ਮਗਰ ਮੈਂ ਉਹਨੂੰ ਸੱਡ ਮਾਰ ਕੇ ਆਖਿਆ ਖਿਆਲ ਕਰੇ ਮੇਰੀ ਬੰਦੀ ਦੀ ਅਮਾਨਤ ਆਉਂਦੀ ਪਈ।
ਇਹਨੂੰ ਪੁੱਠੀਆਂ ਸਿੱਧੀਆਂ ਫੇਟਾਂ ਨਾ ਮਾਰੇ। ਅੱਲਾ ਕਰੀਮ ਫਰਮਾਇੰਦਾ ਹੈ ਕਿ ਅਸਾਂ ਆਪ ਉਸ ਨੂੰ ਆਪਣੀ ਹਿਫਾਜ਼ਤ ਦੇ ਅੰਦਰ ਲੈ ਲਿਓ। ਆਖਿਰਕਾਰ ਅਸਾਂ ਪੌੜੀ ਨੂੰ ਆਰਡਰ ਫਰਮਾਇਆ ਕਿ ਇਹਦੇ ਸੰਦੂਕ ਨੂੰ ਇਸ ਮਹੱਲ ਵਾਲੇ ਪਾਸੇ ਮੋੜ ਦੇ। ਜਿਹੜੇ ਮਹੱਲੇ 'ਚ ਵਹਿੰਦਾ ਪਿਆ ਸੰਦੂਕ, ਉਹ ਮਹੱਲ ਜਿਹੜਾ ਹੈ ਉਸ ਬੱਚੇ ਦਾ ਦੁਸ਼ਮਣ ਹੈ, ਖੈਰ ਖਾ। ਵੇਖੋ ਬਚਾਈਂਦਾ ਹੀ ਉਸੇ ਦੁਸ਼ਮਣ ਕੋਲ ਪਿਆ ਅਤੇ ਸੰਦੂਕ 'ਚ ਪਵਾ ਕੇ ਵੱਲ ਹਟਾ ਕੇ ਖਲੇਂਦਾ ਹੀ ਉਸੇ ਦੇ ਘਰ 'ਚ। ਅਜੇ ਵੀ ਤੁਸਾਂ ਆਖੋ ਜੋ ਮੀਆਂ ਤਵੀਜ਼ਾਂ ਜੀ ਕਾਇਸ਼ਾ ਹੁੰਦੀ ਹੈ, ਬਸ ਇੰਜ ਸਮਝੋ ਮੱਥਿਓਂ ਹਰ ਗਈ ਹੈ ਮੁਸਲਮਾਨ ਦੀ, ਬਸ ਅਕਲ ਦੀ ਰੱਤੀ ਕਾਇ ਨੇ ਸਰ। ਉੱਥੋਂ ਸੰਦੂਕ 'ਚ ਪਵਾ ਕੇ ਤੇ ਇੰਜੇ ਸਮਝੋ ਕਿ ਸਿੱਧਾ ਮੌਤ ਦੇ ਮੂੰਹ 'ਚ ਸਟਵਾਇਆਸ। ਉੱਥੋਂ ਜੇ ਬਚਾਇਆਸ ਤਾਂ ਦੁਸ਼ਮਣ ਦੇ ਮੂੰਹ 'ਚ ਪਾਇਆਸ। ਮਗਰ ਅੱਲਾ ਫਰਮਾਇੰਦਾ ਅਸਾਂ ਦੁਨੀਆ ਨੂੰ ਇਹ ਵਿਖਾਵਣਾ ਹਾ ਕਿ ਜਿਸ ਦਾ ਈਮਾਨ ਅਤੇ ਰਾਬਤਾ ਸਾਡੇ ਨਾਲ ਹੋਵੇ ਉਹਦਾ ਵਾਲ ਹੀ ਕੋਈ ਡਿੰਗਾ ਕਰ ਸਕਦਾ ਕੋਈ ਨਹੀਂ। ਉੱਥੇ ਜਿਸ ਟਾਈਮ ਪਹੁੰਚ ਗਿਆ, ਹੁਣ ਹਜ਼ਰਤ ਆਸੀਆ ਨੇ ਸੰਦੂਕ ਖੁਲਵਾਇਆ, ਜਿਉਂ ਹੀ ਵੇਖਿਆ ਤਾਂ ਮਾਸੂਮ ਬੱਚਾ ਜਿਹੜਾ ਸੱਜੇ ਹੱਥ ਦਾ ਇਹ ਅੰਗੂਠਾ ਜਿਹੜਾ ਇੰਜ ਮੂੰਹ 'ਚ ਪਾਏ ਹੋਇਆ ਬੱਚਾ ਹੈ। ਮੈਨੂੰ ਤਾਂ ਮਾਲੂਮ ਹੁੰਦਾ ਵੀ ਇਹ ਅੰਗੂਠੇ ਪਾਉਣ ਦੀ ਤਰਬੀਅਤ ਵੀ ਮੂਸਾ ਅਲੈਹਿ ਸਲਾਮ ਨੂੰ ਅੱਲਾ ਖੁਦ ਸਿਖਾ ਛੋੜੀ ਪਾਇਆ ਹੈ। ਤਾਂ ਅੱਲਾ ਕਰੀਮ ਆਪਣੀ ਕੁਦਰਤ ਕਾਮਲਾ ਨਾਲ ਇੱਕ ਮਿੱਠਾ ਦੁੱਧ ਜਿਹੜਾ ਹੈ ਉਸ ਅੰਗੂਠੇ 'ਚ ਜਾਰੀ ਹੈ, ਚੂਸ ਰਿਹਾ। ਮਗਰ ਜੂੰ ਹੀ ਸੰਦੂਕ ਖੁੱਲਿਆ ਗਿਆ ਹਰ ਸ਼ੈ ਖਤਮ ਹੋ ਗਈ। ਪਹਿਲੇ ਤਾਂ ਵਧਾ ਹੀ ਨਾ ਪਾਣੀ ਦੀ ਕਣ 'ਤੇ, ਅਤੇ ਅੱਲਾ ਆਪਣੀ ਕੁਦਰਤ ਦੇ ਕਰਿਸ਼ਮਿਆਂ ਨਾਲ ਉਸਦਾ ਸਾਰਾ ਕੁਝ ਇੰਤਜ਼ਾਮ ਫਰਮਾਈ ਰੱਖਿਆ। ਖੈਰ ਜਿਸ ਟਾਈਮ ਖੋਲਿਆ ਉਹਦਾ ਮੱਥਾ ਵੇਖ ਕੇ ਔਰਤਾਂ ਵਿੱਚੋਂ ਮੂਸਾ ਅਲੈਹਿ ਸਲਾਤੁ ਵਸਲਾਮ ਦੇ ਦੌਰੇ ਨਬੂਵਤ ਦੇ ਅੰਦਰ ਔਰਤਾਂ ਵਿੱਚੋਂ ਅਗਰ ਸਿਆਣੀ ਔਰਤ ਗੁਜ਼ਰੀ ਹੈ ਤਾਂ ਹਜ਼ਰਤ ਆਸੀਆ ਹੀ ਗੁਜ਼ਰੀ ਹੈ। ਯੂਸਫ ਅਲੈਹਿ ਸਲਾਤੁ ਵਸਲਾਮ ਦੇ ਦੌਰੇ ਨਬੂਵਤ ਦੇ ਅੰਦਰ ਸਿਆਣਾ ਬੰਦਾ ਗੁਜ਼ਰਿਆ ਹੈ ਤਾਂ ਅਜ਼ੀਜ਼ ਮਿਸਰ ਗੁਜ਼ਰਿਆ ਹੈ, ਜਿਸ ਨੇ ਯੂਸਫ ਦੇ ਮੱਥੇ ਨੂੰ ਵੇਖ ਕੇ ਪਹਿਚਾਣ ਲਿਆ ਹਾ ਕਿ ਇਹ ਛੂਰ ਹਮੇਸ਼ਾ ਨਫ਼ਾ ਹੀ ਦੇਣ ਵਾਲਾ, ਇਹ ਬੱਚਾ ਕਦੀ ਕਿਸੇ ਨੂੰ ਘਾਟਾ ਦੇ ਸਕਦਾ। ਆਸੀਆ ਨੇ ਵੀ ਇਸ ਮਾਸੂਮ ਬੱਚੇ ਦੇ ਮੱਥੇ ਨੂੰ ਵੇਖ ਕੇ ਪਹਿਚਾਣ ਲਿਆ ਹੈ ਕਿ ਇਹ ਪੁੱਤਰ ਹਮੇਸ਼ਾ ਨਫ਼ਾ ਹੀ ਦੇਣ ਵਾਲਾ ਲਾ, ਘਾਟੇ ਦੇਣ ਵਾਲਾ ਲਾ। ਖੁਦਾ ਦੀ ਹਿਕਮਤ ਹੈ, ਜਿਸ ਟਾਈਮ ਯੂਸਫ ਅਲੈਹਿ ਸਲਾਤੁ ਵਸਲਾਮ ਨੂੰ ਖਰੀਦ ਕਰਕੇ ਅਜ਼ੀਜ਼ ਮਿਸਰ ਘਰ ਆਇਆ ਨਾ, ਉਸ ਉਹ ਜਿਹੜੀ ਘਰ ਵਾਲੀ ਆ ਸੂ ਘਰ ਵਾਲੀ ਉਹਦੀ ਆਈ ਨਾ, ਤੁਸੀਂ ਪਕਾਈ ਵਧੇ ਹੋ। ਜ਼ੁਲੈਖਾ ਸ਼ਲੈਖਾ ਕੋਈ ਨਾ ਆਈ। ਖੈਰ ਬਹਰਹਾਲ ਉਹਨੂੰ ਚੁੱਕੇ ਆਪਣੀ ਘਰ ਵਾਲੀ ਦਾ ਹਰ ਖਾਵਾਂ ਨੂੰ ਪਤਾ ਹੁੰਦਾ ਹੈ ਉਹ ਮਿਜ਼ਾਜ ਦਾ ਕਿਰਦਾਰ ਦਾ, ਹਰ ਮੀਆਂ ਨੂੰ ਪਤਾ ਹੁੰਦਾ ਹੈ ਨਾ ਆਪਣੀ ਘਰ ਵਾਲੀ ਦਾ। ਕਰਮਾ ਲਿਆ ਉੱਕਾ ਕਿ ਕਿੱਲਾ ਠੋਕੀ ਬੈਠੋ ਗਰਦਨ ਦੇ ਵਿੱਚ, ਅੱਜ ਤਾਂ ਸਾਰੇ ਰੰਡੇ ਬੈਠੇ ਹੋ ਓਏ, ਅਲਹਮਦੁਲਿਲਾ ਪਰਨੇ ਹੋਏ ਬੈਠੇ ਹੋ ਨਾ। ਹਾਂ ਤੇ ਕੁਝ ਬੋਲੇ ਕਰੋ ਕਿ ਨਾ, ਕਰਮਾ ਵਾਲੀਆਂ ਕੋਲ ਕੋਈ ਧਿੱਕੇ ਧੁੱਕੇ ਜਾਲ ਕੇ ਤਾਂ ਨਹੀਂ ਆਦੇ ਮਸੀਤ 'ਚ। ਮਿਜ਼ਾਜ ਦਾ ਹਰ ਨੂੰ ਪਤਾ ਹੁੰਦਾ ਹੈ ਹਮੇਸ਼ਾ ਘਰ ਸੋਹਣਾ ਸੁਖੀ ਵਸਦਾ ਉਹ ਹੈ ਜਿੱਥੇ ਮੀਆਂ ਬੀਵੀ ਦਾ ਮਿਜ਼ਾਜ ਇੱਕ ਹੋ ਜਾਵੇ, ਜਿੱਥੇ ਫੁੱਟ ਕੇ ਰਿਹਾ ਹੋਵੇ ਮਿਜ਼ਾਜ ਉੱਥੇ ਖੱਲਾ ਪੌਲਾ ਹੀ ਚੱਲਦਾ ਰਹਿ ਵੈਂਦਾ। ਹੁਣ ਤਾਂ ਵਾਕਈ ਜਿਹੜੀ ਮੈਂ ਗੱਲ ਕੀਤੀ ਤੁਹਾਡੇ ਮੱਥੇ ਤੋਂ ਨਜ਼ਰ ਆਉਂਦਾ ਪਿਆ। ਖੈਰ ਬਹਰਹਾਲ ਉਹਨੂੰ ਚੁੱਕੇ ਆਪਣੇ ਬੀਵੀ ਦੇ ਕਿਰਦਾਰ ਦਾ ਪਤਾ ਹਾ, ਜੂੰ ਹੀ ਗਿਆ ਉਹਨੂੰ ਵਾਂ ਤਿਆਦਾ ਗੱਲ ਸੁਣ। ਵਕਤ ਦਾ ਆਖਿਰ ਅਜ਼ੀਜ਼ ਮਿਸਰ ਹਾਈ ਹਾਕਮ ਜੋ ਹਾਈ ਵ ਨੌਕਰ ਚਾਕਰਾਂ ਦੀ ਤਾਂ ਬਹਾਰਾਂ ਹਨ, ਵ ਤੋ ਜਿਵੇਂ ਘਰ 'ਚ ਨੌਕਰ ਚਾਕਰ ਤੁਰਦੇ ਫਿਰਦੇ ਰਹਿ ਵੈਂਦੇ, ਮੁੜੋ ਕਰਮਾਲੇ ਮੁੜ ਉਂਝਾਰੋ ਆਪਣੇ ਕਰਤੂਤ ਵੀ ਵਿਖਾਈਂਦੇ ਹਨ। ਖੁਦ ਆਪਣੇ ਕੰਨਾਂ ਨਾਲ ਅਲਫਾਜ਼ ਸੁਣਿਓ, ਤੁਹਾਨੂੰ ਸੁਣਾਵਾਂ ਚਾ। ਖੁਦਾ ਦੇ ਘਰ 'ਚ ਬੈਠਾ ਸਰਗੋਦੇ ਦੇ ਅੰਦਰ ਇੱਕ ਜ਼ਿਮੀਦਾਰ ਘਰਾਨਾ ਹੈ, ਬੜੇ ਜ਼ਿਮੀਦਾਰ ਹੈ, ਅਤੇ ਅਕਸਰ ਜਿਹੜੇ ਜ਼ਿਮੀਦਾਰ ਲੋਕ ਆਉਂਦੇ ਨਾ ਉਹਨਾਂ ਦੇ ਨੌਕਰ ਉੱਥੇ ਮੁਸੱਲੀ ਆਉਂਦੇ ਉਸ ਇਲਾਕੇ ਦੇ ਵਿੱਚ।
ਕੋ ਬੈਠਾ ਹੋਵੇ ਤਾਂ ਕਬੜੀ ਨਾ ਪਵੇ ਆਏ ਆਏ ਕੌਮਾਂ ਦੀ ਕੋਈ ਨਹੀਂ ਇਸ ਦੇ ਵਿੱਚ ਇਮਤਿਆਜ਼ ਹੁੰਦਾ, ਗੱਲ ਤਾਂ ਆਉਂਦੀ ਹੈ ਬੰਦਾ ਮੁਸਲਮਾਨ ਹੋਣਾ ਚਾਹੀਦਾ। ਖੈਰ ਬਹਰਹਾਲ ਅੱਛਾ ਵਤ ਉੱਥੇ ਜਿਹੜੇ ਮੁਸੱਲੀ ਹੁੰਦੇ ਨੇ ਉਹ ਵਿਕ ਕੇ ਆਉਂਦੇ ਨੇ, ਯਾਨੀ ਅੱਗਾਂ ਉਹ ਪਹਿਲਾਂ ਕਿਸੇ ਕੋਲ ਖਲੋਤਾ ਹੁੰਦਾ, ਉਸ ਮਾਲਕ ਕੋਲ 2-2.5 ਲੱਖ ਰੁਪਏ ਖਾ ਪੀ ਕੇ ਵਜਾਈ ਖਲੋਤਾ ਹੁੰਦਾ। ਮਸਲਨ ਮੈਂ ਗਿਆ, ਮੈਂ ਆਖਿਆ ਚਾਚਾ ਇਸ ਮਹਿਲਾ ਮੈਨੂੰ ਨੌਕਰ ਦੀ ਜ਼ਰੂਰਤ ਹੈ ਅਤੇ ਤੂੰ ਕੋਈ ਕਿਦਾਂ ਹੋਰ ਲੱਭ ਲਵੇਂ, ਇਹ ਮੈਨੂੰ ਚ ਦੇ। ਉਹ ਆਖਦਾ ਮੀਆਂ ਮੇਰੇ ਕੋਲ ਤਾਂ 2.5 ਲੱਖ ਲੈ ਕੇ ਖਾਧੀ ਖਲੋਤਾ, 2.5 ਲੱਖ ਮੈਨੂੰ ਚ ਦੇ ਅਤੇ ਤੂੰ ਇਹਨੂੰ ਲੈ ਜਾ। ਉਹ ਇਸ ਤਰੀਕੇ ਨਾਲ ਮੁਸੱਲੀ ਉੱਥੇ ਟ੍ਰਾਂਸਫਰ ਹੁੰਦੇ ਨੇ ਜ਼ਿਮੀਦਾਰਾਂ ਕੋਲ। ਤੋ ਖੈਰ ਉਹ ਹੇਕਾ ਬੜਾ ਮੂੰਹ ਫਟ ਗਿਆ, ਉਹ ਆਖਣ ਲੱਗਾ ਹਾਜੀ ਸਾਹਿਬ ਹੇਕ ਗੱਲ ਤਾਂ ਦੱਸੋ, ਮੈਨੂੰ ਇਸ ਗੱਲ ਦੀ ਸਮਝ ਨਹੀਂ ਪਈ ਆਉਂਦੀ, ਮੈਂ ਬੜਾ ਗੌਰ ਕੀਤਾ ਹੈ, ਇਹ ਮੈਨੂੰ ਦੱਸੋ ਵੀ ਮੇਰੇ ਬਾਲ ਚਿੱਟੇ ਹਨ ਅਤੇ ਤੁਹਾਡੇ ਬਾਲ ਕਾਲੇ ਹਨ। ਸਮਝ ਤਾਂ ਆ ਗਈ ਉਸਨੇ, ਜਿੱਥੇ ਸੋਹਣੇ ਪੈਗੰਬਰ ਦੀ ਸ਼ਰੀਅਤ ਨਾਲ ਮਜ਼ਾਕ ਕੀਤਾ ਜਾਵੇ ਉੱਥੇ ਇੰਨੇ ਆਰੀ ਤਬਾਦਲੇ ਹੁੰਦੇ ਰਹਿ ਵੇਂਦੇ ਨੇ। ਤੋ ਖੈਰ ਬਹਰਹਾਲ ਉਹਨੂੰ ਵੀ ਆਪਣੀ ਘਰ ਵਾਲੀ ਦੇ ਪਤਾ ਹਾ, ਮਗਰ ਹਾਈ ਵਕਤ ਦਾ ਬਾਦਸ਼ਾਹ ਆਪਣੇ ਆਪ ਨੂੰ ਲੁਕਾਈ ਵਧਾਈ ਬਈ ਹੁਣ ਇਹ ਖਾਤੂਨ ਅਵਲ ਹੋਈ, ਇਹ ਤਾਂ ਉਹਨੂੰ ਪਤਾ ਹੈ ਨਾ ਜੋ ਹੁਣ ਕਿਤਨੇ ਘਰ 'ਚ ਆਈ ਖਲੀਏ। ਸਮਝ ਆਉਂਦੀ ਪਈ ਏ, ਅਗਲੇ ਨਾਲ ਹੀ ਗੁਜ਼ਾਰਾ, ਪਿਛਲੇ ਨਾਲ ਵੀ ਗੁਜ਼ਾਰਾ ਖਾਤੂਨ ਅਵਲ ਜੋ ਹੋਈ। ਇਸ ਵਾਸਤੇ ਉਸਨੇ ਪਰਦਾ ਪਾਈ ਰੱਖਿਆ ਬਈ ਮੈਂ ਆਪ ਗੰਦਾ ਹੋਨਾ ਬਦਨਾਮ ਹੋਨਾ, ਹਾਲਾਂਕਿ ਗੰਦੇ ਨੂੰ ਬਦਨਾਮੀ ਦੀ ਕਿਹੜੀ ਜ਼ਰੂਰਤ ਹੈ, ਗੰਦਗੀ ਤਾਂ ਉਂਝ ਹੀ ਗੰਦਗੀ ਦਾ ਢੇਰ ਹੁੰਦਾ ਹੈ। ਖੈਰ ਬਹਰਹਾਲ ਆਖਣ ਲੱਗਾ ਇਹ ਮੈਂ ਛੂਹਰ ਲੈ ਆਇਆ ਮੰਡੀ ਤੋਂ ਖਰੀਦ ਕਰਕੇ, ਅਕਰੀ ਵੀ ਮਸਵਾ ਹੋ, ਇਹਨੂੰ ਦੋਵਾਂ ਨੌਕਰਾਂ ਤਰ੍ਹਾਂ ਨਾ ਰੱਖੇ, ਇਹਦੀ ਇੱਜ਼ਤ ਅਤੇ ਇਕਰਾਮ ਇੰਨੇ ਕਰੇ ਜਿਵੇਂ ਬੰਦਾ ਆਪਣੇ ਸੱਕੇ ਪਿਓ ਦੀ ਇੱਜ਼ਤ ਕਰਦਾ ਹੈ। ਅਕਰੀਮੀ ਇਸ ਦਾ ਇਕਰਾਮ ਕਰ, ਇੱਜ਼ਤ ਕਰ, ਅਤੇ ਨਾਲ ਆਖੇ ਉਸ ਇਹਨੂੰ ਮੈਂ ਪਲੇਸਾਂ, ਇਹਨੂੰ ਘਰ ਰੱਖਸਾਂ, ਆਈਅਨ ਫਾਨਾ ਓ ਨੱਤਖਿਜ਼ਹੂ ਵਲਦਾ, ਇਹ ਬੱਚਾ ਸਾਨੂੰ ਨਫ਼ਾ ਦੇਵਣ ਵਾਲਾ ਹੀ ਹੈ, ਇਹ ਬੱਚਾ ਕਦੀ ਕਿਸੇ ਨੂੰ ਨੁਕਸਾਨ ਦੇਵਣ ਵਾਲਾ। ਸਮਝ ਆਈ ਨੇ, ਇਹ ਲਫ਼ਜ਼ ਪੈ ਦੱਸੇਂਦੇ ਨੇ ਅਕਰੇਮੀ, ਇਹਦੀ ਇਕਰਾਮ ਕਰੇ, ਇੱਜ਼ਤ ਕਰੇ, ਹਾਲਾਂਕਿ ਘਰ ਦੀ ਮਲਕਾ ਹੋਵੇ ਅਤੇ ਨੌਕਰ ਦੀ ਇੱਜ਼ਤ ਕਰੇ, ਇਹ ਤੋਕ ਤਾਂ ਨਹੀਂ ਨਾ ਬਣਦਾ, ਮਗਰ ਵਾਤ ਵੀ ਅਜ਼ੀਜ਼ ਮਿਸਰ ਪਿਆ ਆਦਾ ਵੀ ਇਹਦੀ ਇੱਜ਼ਤ ਕਰੇ ਤਾਂ ਮਾਲੂਮ ਆਉਂਦਾ ਉਹ ਘਰ ਵਾਲੀ ਦੇ ਲੱਛਣ ਜਾਣਦਾ ਹੈ। ਅੱਛਾ ਵਤ ਵੇਖੋ ਲਫ਼ਜ਼ ਕੁਰਾਨ ਨੇ ਬੋਲਿਆ ਯਨ ਫਾ ਅਨਾ, ਹਮੇਂ ਇਹ ਨਫ਼ਾ ਦੇਗਾ, ਹਮੇਂ ਇਹ ਵਤ ਵੇਖ ਲਿਓ ਵੀ ਉਸਦੀ ਔਰਤ ਨੂੰ ਯੂਸਫ ਨਫ਼ਾ ਨਹੀਂ ਦਿੱਤਾ, ਯੂਸਫ ਨਫ਼ਾ ਦਿੱਤਾ ਹੈ ਤਾਂ ਉਸੇ ਉਹਦੇ ਘਰ ਵਾਲੇ ਨੂੰ ਹੀ ਦਿੱਤਾ ਹੈ। ਉਹ ਸਮਝ ਆ ਰਹੀ ਨੇ ਕਿ ਨਹੀਂ ਆ ਰਹੀ? ਉਸ ਜੋ ਆਖਾ ਯਨ ਫਾ ਅਨਾ, ਸਾਨੂੰ ਇਹ ਨਫ਼ਾ ਦੇ ਸੀ, ਤਾਂ ਆਖਿਰਕਾਰ ਅਜ਼ੀਜ਼ ਮਿਸਰ ਨੇ ਯੂਸਫ ਅਲੈ ਸਲਾਤ ਵਸਲਾਮ ਨੂੰ ਛੱਡ ਕੇ ਵਜ਼ਾਰਤ ਖਜ਼ਾਨਾ ਦਾ ਅਹੁਦਾ ਦੇ ਛੋੜਿਆ, ਤਾਂ ਫਿਰ ਵਜ਼ੀਰ ਖਜ਼ਾਨਾ ਬਣ ਕੇ ਤਾਂ ਫਿਰ ਅਜ਼ੀਜ਼ ਮਿਸਰ ਦੀ ਹਕੂਮਤ ਨੂੰ ਨਫ਼ਾ ਪਿਆ ਦਿੰਦਾ ਹੈ ਨਾ, ਇਸ ਵਾਸਤੇ ਨਫ਼ਾ ਵੀ ਦਿੱਤਾ ਯੂਸਫ ਨੇ ਤਾਂ ਅਜ਼ੀਜ਼ ਮਿਸਰ ਨੂੰ ਦਿੱਤਾ ਹੈ। ਇੰਨੇ ਜਿਸ ਵਕਤ ਮੂਸਾ ਅਲੈ ਸਲਾਤ ਵਸਲਾਮ ਆਸੀਆ ਦੀ ਗੋਦ 'ਚ ਗਏ, ਉਹਦਾ ਮੱਥਾ ਵੇਖ ਕੇ ਫਿਰਾਉਣ ਵੇਖ ਗਿਆ ਕਿ ਸਾਡੀ ਨਸਲ ਦਾ ਨਹੀਂ, ਇਹ ਤਾਂ ਇਸਰਾਈਲੀਆਂ ਦੀ ਨਸਲ ਦਾ ਹੈ, ਅਸਾਂ ਕਿਬਤੀ ਹੈ, ਇਹ ਇਸਰਾਈਲੀ ਖਾਨਦਾਨ ਦਾ ਹੈ। ਉਹਨੂੰ ਕਤਲ ਕਰਨੇ ਦੀ ਤਿਆਰੀ ਕੀਤੀ ਉਸ ਉਸ ਵਕਤ ਹਜ਼ਰਤ ਆਸੀਆ ਕਹਿ ਲਾ ਤਕ ਤਲੂ ਹੋ, ਇਹਨੂੰ ਕਤਲ ਨਾ ਕਰ, ਅਸਾਂ ਅਯਨ ਫਾਨਾ, ਹੋ ਸਕਦਾ ਹੈ ਕਿ ਸਾਡੀ ਔਲਾਦ ਜੋ ਨਹੀਂ ਹੈ ਅਸਾਂ ਇਹਨੂੰ ਪੁੱਤਰ ਬਣਾ ਕੇ ਰੱਖੀਏ ਅਤੇ ਵੱਡਾ ਹੋ ਕੇ ਸਾਨੂੰ ਇਹ ਨਫ਼ਾ ਦੇਵੇ। ਵੱਲ ਵੇਖੋ ਮੂਸਾ ਅਲੈਹਿਸ ਸਲਾਮ ਵੱਡਾ ਹੋਇਆ ਤਾਂ ਉਸਨੇ ਫਿਰਾਉਨ ਨੂੰ ਨਫ਼ਾ ਨਹੀਂ ਦਿੱਤਾ, ਨਫ਼ਾ ਮਿਲਿਆ ਤਾਂ ਆਸੀਆ ਨੂੰ ਮਿਲਿਆ, ਆਸੀਆ ਨੂੰ ਅੱਲਾ ਨੇ ਈਮਾਨ ਦੀ ਦੌਲਤ ਨਾਲ ਮਾਲਾ ਮਾਲ ਨਸੀਬ ਫਰਮਾ ਛੋੜਿਆ। ਫਿਰਾਉਨ ਨੂੰ ਮੂਸਾ ਅਲੈਹਿਸ ਸਲਾਮ ਕੋਲ ਕੋਈ ਨਫ਼ਾ ਨਹੀਂ ਮਿਲਿਆ, ਉਸ ਆਖਿਆ ਨਾ ਯਨ ਫਾ ਅਨਾ, ਬੱਚੇ ਨੂੰ ਕਤਲ ਨਾ ਕਰੇ ਸਾਨੂੰ ਨਫ਼ਾ ਦੇ ਸੀ, ਤਾਂ ਅੱਲਾ ਨੇ ਮੂਸਾ ਅਲੈਹਿਸ ਸਲਾਮ ਕੋਲ ਮਨਫੀਅਤ ਵੀ ਨਸੀਬ ਫਰਮਾਈਏ ਤਾਂ ਆਸੀਆ ਨੂੰ ਫਰਮਾਈਏ, ਫਿਰਾਉਨ ਨੂੰ। ਖੈਰ ਜਿਸ ਵਕਤ ਚਾਇਸ
ਆਖਣ ਲੱਗੀ ਪਤਾ ਨਹੀਂ ਕਦੋਂ ਦਾ ਲੁੜੇ ਹੋਇਆ। ਉਹ ਜਿਹੜੀ ਭੈਣ ਨਾਲ ਨਾਲ ਕਿਨਾਰੇ 'ਤੇ ਟੁਰਦੀ ਵਹਿੰਦੀ ਹਾਈ, ਉਹ ਵੀ ਟੁਰਦਿਆਂ ਟੁਰਦਿਆਂ ਉਥਾਂ ਹੀ ਸੰਦੂਕ ਦੇ ਕੋਲ ਅੱਪੜ ਗਈ। ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਗਰਮੀ ਲੱਗੀ ਬੈਠੀ ਹੈ। ਅੱਲਾ ਦੇ ਬੰਦੇ ਵੇਖ ਲਿਓ, ਮੈਂ ਤਾਂ ਪਸੀਨੇ ਨਾਲ ਸ਼ਰਾਬੋਰ ਨਹੀਂ ਹੋਇਆ ਬੈਠਾ, ਅਤੇ ਵੱਤ ਵੀ ਬੁਲੇਂਦਾ ਬੈਠਾ, ਅਤੇ ਇਹ ਅੱਲਾ ਦਾ ਖਾਸ ਫਜ਼ਲ ਹੈ। ਤੁਸੀਂ ਬੈਠੇ ਹੋ ਬੈਠੇ ਹੋ, ਵੱਤ ਵੱਤ ਅੱਗੂ ਲੜ ਚਾ ਕੇ ਵੀ ਖਾਈਂਦੇ। ਅੱਲਾ ਦੇ ਬੰਦੇ ਕੋ ਥੋੜ੍ਹੇ ਹੌਸਲੇ ਨਾਲ ਬੈਠੇ ਕਰੋ। ਆਸੀਆ ਨੇ ਆਖਿਆ ਕਿ ਮੈਂ ਇਹਨੂੰ ਪੁੱਤਰ ਬਣਾ ਕੇ ਪਾਲਣਾ ਹੈ। ਉਹ ਜਿਹੜੀ ਭੈਣ ਉੱਥੇ ਆਪਣੀ ਖਲੋਤੀ ਹਾਈ, ਉਹ ਵੇਖਦੀ ਰਹੀ ਸਾਰਾ ਤਮਾਸ਼ਾ ਕਿ ਮੇਰੇ ਭਰਾ ਨਾਲ ਕੀ ਪਿਆ ਬਣਦਾ ਹੈ। ਹਜ਼ਰਤ ਆਸੀਆ ਨੇ ਆਖਿਆ ਕਿ ਬੁਲਾਓ ਜਲਦੀ ਦਾਈਆਂ ਮਾਈਆਂ ਸਿਆਣੀਆਂ ਨੂੰ, ਤਾਂ ਕਿ ਇਸ ਬੱਚੇ ਨੂੰ ਦੁੱਧ ਪਿਲਾਇਆ ਜਾਏ। ਪਤਾ ਨਹੀਂ ਹੈ ਕਦੋਂ ਦਾ ਲੁੜਦਾ ਹੋਇਆ ਮੁਸਾਫਿਰ ਸਾਡੇ ਘਰ 'ਚ ਆਇਆ ਹੈ। ਦਾਈਆਂ ਨੂੰ ਬੁਲਾਇਆ ਗਿਆ ਹੈ, ਅਤੇ ਆਮ ਜਾਏ ਘਰਾਨੇ 'ਚੋਂ ਬੁਲਾਵਾ ਨਹੀਂ ਆਇਆ, ਸ਼ਾਹੀ ਖਾਨਦਾਨ 'ਚੋਂ ਸ਼ਾਹੀ ਘਰਾਨੇ ਵਿੱਚੋਂ ਬੁਲਾਵਾ ਆਇਆ। ਫਿਰ ਆਉਣ ਦੀ ਘਰਵਾਲੀ ਨੇ ਬੁਲਾਇਆ, ਦਾਈਆਂ ਮਾਈਆਂ ਤਾਂ ਦੌੜਦੀਆਂ ਆਈਆਂ ਕਿ ਸਾਡੀ ਵੱਡੀ ਕਿਸਮਤ ਹੈ, ਜੇ ਸਾਡੇ ਹਿੱਸੇ ਦੇ ਅੰਦਰ ਬੱਚਾ ਸਾਨੂੰ ਮਿਲ ਗਿਆ ਤਾਂ ਸਾਨੂੰ ਬੜਾ ਇਨਾਮ ਓ ਇਕਰਾਮ ਮਿਲਣਾ ਹੈ। ਮਗਰ ਅੱਲਾ ਦੇ ਹਰ ਕੰਮ ਦੇ ਅੰਦਰ ਲੱਖਾਂ ਹਿਕਮਤਾਂ ਹੁੰਦੀਆਂ ਹੈ। ਜਿਸ ਵਕਤ ਬੱਚੇ ਨੂੰ ਚਾਹ ਕੇ ਦਾਈਆਂ ਨੇ ਸੀਨੇ ਨਾਲ ਲਗਾਇਆ, ਮਗਰ ਮੂਸਾ ਕਲੀਮੁੱਲਾ ਨੇ ਕਿਸੇ ਦਾਈ ਦਾ ਦੁੱਧ ਪੀਤਾ ਕੋਈ ਨਹੀਂ ਹੈ। ਕਿਉਂਕਿ ਦਾਈਆਂ ਦੇ ਦੁੱਧ ਪੀਵਣ ਤੋਂ ਮੂਸਾ ਨੂੰ ਰੋਕਣ ਵਾਲਾ ਕੌਣ ਹੈ? ਬਾਰ ਬਾਰ ਜਿਹੜੀ ਦਾਈ ਵੀ ਆਉਂਦੀ ਹੈ ਛਾਤੀ ਨਾਲ ਲੈਂਦੀ ਏ, ਬੱਚਾ ਮੂੰਹ ਭਰਾਂ ਫੇਰ ਵੈਂਦਾ ਹੈ। ਜਿਸ ਵਕਤ ਬਾਰ ਬਾਰ ਵੇਖਿਆ ਕਿ ਬੱਚਾ ਤਾਂ ਕਿਸੇ ਦੀ ਛਾਤੀ ਨਾਲ ਲੱਗ ਕੇ ਦੁੱਧ ਨਹੀਂ ਪਿਆ ਪੀਂਦਾ, ਉਸ ਵਕਤ ਉਹ ਜਿਹੜੀ ਭੈਣ ਸਾਰਾ ਤਮਾਸ਼ਾ ਵੇਦੀ ਖਲੋਤੀ ਆਈ, ਆਖਣ ਲੱਗੀ ਹਲ ਅਦੁੱਲੁਖੋ, ਅਗਰ ਨਾਰਾਜ਼ ਨਾ ਹੋਵੋ ਤਾਂ ਇੱਕ ਘਰ ਦਾ ਮੈਂ ਤੁਹਾਨੂੰ ਮਸ਼ਵਰਾ ਦੇਨੀ ਆ। ਆਖਣ ਲੱਗੀ ਹਲ ਅਦੁੱਲੁਖੋ, ਮੇਰੀ ਤੱਕ ਦੇ ਅੰਦਰ ਇੱਕ ਘਰ ਏ ਜਿਹੜੀ ਦਾਈ ਦਾ ਇਹ ਬੱਚਾ ਦੁੱਧ ਪੀ ਲੈਣਾ ਏ। ਉਸ ਬੱਚੀ ਨੇ ਆਖਿਆ ਦਾਈ ਦਾ ਘਰ ਹੈ, ਲੋਕਾਂ ਦੀਆਂ ਨਜ਼ਰਾਂ ਦੇ ਅੰਦਰ ਤਾਂ ਦਾਈ ਆਈ, ਮਗਰ ਹਕੀਕਤ ਦੇ ਅੰਦਰ ਤਾਂ ਮੂਸਾ ਕਲੀਮੁੱਲਾ ਦੀ ਮਾਈ ਆਈ। ਜੋ ਉਹਨਾਂ ਨੇ ਆਖਿਆ ਠੀਕ ਹੈ ਜਲਦੀ ਕਰ, ਫਟਾਫਟ ਕਰ, ਬਾਦਸ਼ਾਹ ਉੱਥੋਂ ਹੀ ਸ਼ਾਹੀ ਜਦਾਡਰ ਮਿਲਿਆ, ਸਵਾਰੀਆਂ ਵਨ ਤੁਵਨੀਆਂ ਆ ਗਈਆਂ ਅਤੇ ਉਹਨੂੰ ਚੜਾ ਕੇ ਘਿਨ ਗਈਆਂ ਕਿ ਜਲਦੀ ਕਰ ਉਸ ਦਾਈ ਨੂੰ ਬੁਲਾ ਕੇ ਲੈ ਆ ਤਾਂ ਕਿ ਬੱਚੇ ਨੂੰ ਦੁੱਧ ਪਿਲਾਇਆ ਜਾਏ। ਲੋਕ ਤਾਂ ਵੇਦੇ ਪਏ ਆਣ, ਇੰਤਜ਼ਾਰ ਪਏ ਕਰਦੇ ਆਣ ਕਿ ਦਾਈ ਆਉਂਦੀ ਪਈ, ਮਗਰ ਹਕੀਕਤ ਦੇ ਅੰਦਰ ਦਾਈ ਨਾ ਖਾਈ ਬਲਕਿ ਕਿ ਮੂਸਾ ਦੀ ਮਾਂ ਆਉਂਦੀ ਪਈ ਹੈ। ਜਿਸ ਵਕਤ ਉਮੇ ਮੂਸਾ ਤਸ਼ਰੀਫ ਲਿਆਈਆਂ, ਉਸ ਵਕਤ ਉਹਨਾਂ ਨੇ ਜਦਾਂ ਬੱਚੇ ਨੂੰ ਚਾਇਆ, ਮਾਸੂਮ ਬੱਚੇ ਨੂੰ ਮਾਂ ਦੀ ਛਾਤੀ ਦੀ ਹੁਣ ਸਿਆਣ ਦਿਵਾਉਣ ਵਾਲਾ ਕੌਣ ਹੈ? ਜੂੰ ਹੀ ਛਾਤੀ ਨਾਲ ਲਗਾਇਆ ਬੱਚਾ ਜਿਹੜਾ ਘਟ ਘਟ ਕਰਕੇ ਦੁੱਧ ਪੀਣਾ ਸ਼ੁਰੂ ਚ ਕੀਤਾ ਹੈ, ਉਸ ਵਕਤ ਆਸੀਆ ਬੜੀ ਖੁਸ਼ ਹੋਈ। ਸ਼ੁਕਰ ਏ ਬੱਚੇ ਕਹਿੰਦਾ ਤਾਂ ਚਲੋ ਦੁੱਧ ਪੀ ਲਿਆ ਹੈ। ਆਖਣ ਲੱਗੀ ਆਸੀਆ, ਅੱਠਾਂ ਦਿਨਾਂ ਦੀ ਆਏ ਆਏ ਮਰਾ ਹਾਥ ਵੀ ਤੈਨੂੰ ਮਿਲ ਸੇ, ਤੈਨੂੰ ਇਤਨਾ ਇਤਨਾ ਮਾਲ ਵੀ ਮਿਲ ਸੀ, ਤੈਨੂੰ ਉਜਰਤ ਵੀ ਮਿਲ ਸੀ, ਇਹਨੂੰ ਆਪਣੇ ਨਾਲ ਲੈ ਵੰਜ ਬੱਚੇ ਨੂੰ, ਤੇ ਇਹਨੂੰ ਅੱਠਵੇਂ ਦਿਨ ਲਿਆ ਕੇ ਮੈਨੂੰ ਮਿਲਾ ਗਈ ਕਰ। ਕਾਸ਼ਾ ਸਮਝ ਆਈਏ ਕਿ ਆਈਏ? ਬੰਦਾ ਆਪਣੇ ਆਪ ਨੂੰ ਜਲ ਕੇ ਰੱਖੇ ਤਾਂ ਉਹਦਾ ਰਾਬਤਾ ਕਹਿੰਦੇ ਨਾਲ ਹੋ ਵੈਂਦਾ ਹੈ, ਅਤੇ ਜਿਹਦਾ ਰੱਬ ਨਾਲ ਰਾਬਤਾ ਹੋ ਜਾਵੇ ਉਸਦੀ ਕੰਡ ਅੱਲਾ ਲੱਗਣ ਨਹੀਂ ਦਿੰਦਾ। ਲਿਹਾਜ਼ਾ ਜਦਾਂ ਇਹ ਚਾਹ ਕੇ ਵਾਪਸ ਵੱਲ ਦੀ ਪਈ ਏ,
اللہ کریم نے اتوں فرمایا ساڈا تیرے نال وعدہ اینا ਸਾਡਾ ਵਾਦਾ ਈ ਸਾਡੇ ਆਖੇ ਲੱਗੇ ਨੂੰ ਪਾਣੀ ਦੇ ਅੰਦਰ ਲੁੜਾ ਦੇ ਸਗਵਾਂ ਤੇਰਾ ਪੁੱਤਰ ਤੈਨੂੰ ਲੁਟਾ ਕੇ ਦੇਵਣਾ ਸਾਡਾ ਅੱਜ ਵੇਖ ਲਓ ਪੁੱਤਰੋਂ ਸਗਵਾਂ ਹਾਂ ਨਾਲ ਲਾ ਕੇ ਵਹਿੰਦੀ ਪਈ ਹੈ ਅਸਾਂ ਆਪਣਾ ਵਾਅਦਾ ਪੂਰਾ ਵੀ ਕਰ ਦਿੱਤਾ ਹੈ ਅਤੇ ਦੁਆ ਇਜ਼ਾਫੀ ਇਨਾਮ ਵੀ ਹੈ ਫਰਮਾਇਆ ਜਾਇਲੋ ਮਿਨਲ ਮੁਰਸਲੀਨ ਜਦੋਂ ਅਸਾਂ ਤੇਰੇ ਕੋਲੋਂ ਲਿਆ ਇਹ ਤਾਂ ਸਿਰਫ ਤੇਰਾ ਮੂਸਾ ਪੁੱਤਰ ਆਈ ਜਾਇਲੋ ਮਿਨਲ ਮੁਰਸਲੀਨ ਅਸਾਂ ਤੈਨੂੰ ਪੁੱਤਰ ਵੀ ਦਿੱਤਾ ਹੈ ਅਤੇ ਨਾਲ ਅਸਾਂ ਇਹਨੂੰ ਕਲੀਮੁੱਲਾ ਰਸੂਲੁੱਲਾ ਵੀ ਬਣਾ ਦਿੱਤਾ ਹੈ ਜਾਇਲੂ ਮਿਨਲ ਮੁਰਸਲੀਨ ਅਸਾਂ ਇਹਨੂੰ ਰਿਸਾਲਤ ਦੱਸੇ ਰਵੀ ਪਵਾ ਦੇਣਾ ਹੈ ਯਾਨੀ ਕਿਆ ਮਤਲਬ ਹੈ ਅੱਲਾ ਫਰਮਾਉਂਦਾ ਹੈ ਜਦੋਂ ਮੋਮਿਨ ਉੱਤੇ ਪਰੇਸ਼ਾਨੀ ਆਉਂਦੀ ਹੈ ਉਸ ਵਕਤ ਇੰਝ ਸਮਝੋ ਉਹਦੇ ਉੱਤੇ ਰੱਬ ਵੱਲੋਂ ਅਜ਼ਮਾਇਸ਼ ਆਈ ਹੈ ਅਤੇ ਅਜ਼ਮਾਇਸ਼ ਮੋਮਿਨ 'ਤੇ ਆਉਣ ਵਾਲੀ ਰੱਬ ਦੀ ਕੇ ਆਉਂਦੀ ਹੈ ਬੋਲੋ ਰੱਬ ਦੀ ਰਹਿਮਤ ਆਉਂਦੀ ਹੈ ਮੁਸ਼ਰਕ ਬੇਦੀਨ ਉੱਤੇ ਖੁਦਾ ਦੀ ਲਾਨਤ ਆਉਂਦੀ ਹੈ ਕਿਉਂਕਿ ਜਦੋਂ ਉਹਦੇ ਉੱਤੇ ਮੁਸੀਬਤ ਆਉਂਦੀ ਹੈ ਇਹ ਕਦੀ ਯਾਰਵੀਆਂ ਪਿਆ ਦਿੰਦਾ ਹੈ ਕਦੀ ਮੁਰਦਿਆਂ 'ਤੇ ਫੁੱਲ ਪਿਆ ਸਟੇਂਦਾ ਹੈ ਕਦੀ ਮੁਰਦਿਆਂ ਨੂੰ ਸਜਦਾ ਪਿਆ ਕਰਦਾ ਹੈ ਕਦੀ ਕਿਸੇ ਕੋਲੋਂ ਜਾ ਕੇ ਤਵੀ 'ਤੇ ਮੰਨਤ ਮਨੋਤੀਆਂ 'ਤੇ ਜੇਜੜੀਆਂ 'ਤੇ ਮਿੰਨਤਾਂ 'ਤੇ ਤਰਲੇ ਪਿਆ ਕਰਦਾ ਹੈ ਅੱਲਾ ਫਰਮਾਉਂਦਾ ਹੈ ਜਿਵੇਂ ਜਿਵੇਂ ਗੈਰੁੱਲਾ ਦੇ ਬੂਹੇ ਦੇ ਉੱਤੇ ਵਹਿੰਦਾ ਹੈ ਉਂਝੇ ਉਂਝੇ ਮੈਂ ਅੱਲਾ ਦੀ ਲਾਨਤ ਵਸਦੀ ਵਹਿੰਦੀ ਹੈ ਲਿਹਾਜ਼ਾ ਮੋਮਿਨ ਦੀ ਆਸ ਤਾਂ ਆਉਂਦੀ ਏ ਦੁੱਖ ਦੇਵੇ ਸੁੱਖ ਦੇਵੇ ਖੁਸ਼ੀ ਦੇਵੇ ਗਮੀ ਦੇਵੇ ਮੇਰੀ ਜ਼ਿੰਦਗੀ 'ਤੇ ਫੈਸਲੇ ਚਲਾਉਣ ਵਾਲਾ ਕੌਣ ਹੈ ਲਿਹਾਜ਼ਾ ਮੋਮਿਨ 'ਤੇ ਜਦੋਂ ਵੀ ਤਕਲੀਫ ਆਉਂਦੀ ਹੈ ਉਸਨੂੰ ਅੱਲਾ ਅਜ਼ਮਾਇਸ਼ ਬਣਾਉਂਦਾ ਹੈ ਉਸ ਅਜ਼ਮਾਇਸ਼ 'ਤੇ ਮੁਸੀਬਤ ਨੂੰ ਮੋਮਿਨ ਵਾਸਤੇ ਅੱਲਾ ਆਪਣੀ ਰਹਿਮਤ ਦਾ ਖਜ਼ਾਨਾ ਬਣਾ ਦਿੰਦਾ ਹੈ ਉਹ ਸਮਝ ਰਹੇ ਹੋ ਮਸਲੇ ਢੇਰ ਸਾਰੇ ਹਨ ਕਿਉਂਕਿ ਉਸ ਵਕਤ ਦੀਆਂ ਦਾਈਆਂ ਜਿਹੜੀਆਂ ਆਈਆਂ ਹਨ ਉਹ ਵੀ ਤਾਂ ਗੈਰ ਮੁਸਲਿਮਾਂ ਹਨ ਪੈਗੰਬਰ ਤਾਂ ਇਸੇ ਬਣਨਾ ਹਾਈ ਜਿਹੜਾ ਮਾਸੂਮ ਬੱਚਾ ਜਿਹਨੂੰ ਚਾਹ ਕੇ ਉਹ ਛਾਤੀ ਨਾਲ ਲਾਈ ਖਲੀਆਂ ਮੂਸਾ ਅਲੈਹਿ ਸਲਾਮ ਨੂੰ ਹੀ ਅੱਲਾ ਨਬੂਵਤ ਰਿਸਾਲਾ ਦਸੇਰਾ ਪਵਾਉਣ ਆਈ ਨਾ ਤੋ ਉਹ ਤਾਂ ਹਨ ਗੈਰ ਮੁਸਲਿਮਾਂ ਔਰਤਾਂ ਦਾਈਆਂ ਜਿਹੜੀਆਂ ਹਨ ਉਹਨਾਂ ਗੈਰ ਮੁਸਲਿਮਾਂ ਦੇ ਦੁੱਧ ਤੋਂ ਜਿਸ ਨੂੰ ਰੱਬ ਨੇ ਨਬੂਵਤ ਦਾ ਸਿਹਰਾ ਪਵਾਉਣਾ ਹੋਵੇ ਵੇਖ ਲਓ ਉਸਦੀ ਗਿਜ਼ਾ ਦਾ ਅੱਲਾ ਕਰੀਮ ਕੈਸਾ ਕੈਸਾ ਬੰਦੋਬਸਤ ਫਰਮਾ ਛੁੜੇਂਦਾ ਜਿਸ ਨੂੰ ਅੱਲਾ ਪੈਗੰਬਰ ਬਣਾਉਣਾ ਹੋਵੇ ਉਹਦੇ ਖਾਵਣ ਪੀਵਣ 'ਤੇ ਵੀ ਰੱਬ ਪਹਿਰਾ ਲਾ ਦਿੰਦਾ ਹੈ ਉਸਦੇ ਪੇਟ 'ਚ ਮਸ਼ਕੂਕ ਗਿਜ਼ਾ ਵੰਜਣ ਬੋਲੋ ਹਾਲਾਂਕਿ ਮਾਸੂਮ ਬੱਚਾ ਹੀ ਉਹਨੂੰ ਕਿਆ ਪਤਾ ਹੈ ਕਹਿੰਦੀ ਛਾਤੀ ਹੈ ਇਸੇ ਤਰ੍ਹਾਂ ਕਈ ਬੱਚਿਆਂ ਨੂੰ ਦਾਈਆਂ ਮਾਈਆਂ ਜਾਂ ਦਾਦੀਆਂ ਨਾਨੀਆਂ ਜਿਹੜੀਆਂ ਰਾਤੀ ਬੱਚਾ ਰੋਂਦਾ ਪਿਆ ਹੋਵੇ ਤਾਂ ਆਪਣੀ ਥੰਜ ਦੇ ਕੇ ਉਹਨੂੰ ਚੁੱਪ ਕਰਾ ਕੇ ਸਮਾ ਛੁੜੇਂਦੀਆਂ ਬੱਚੇ ਨੂੰ ਕਿਆ ਪਤਾ ਹੁੰਦਾ ਮਾਂ ਦੀ ਥੰਜ ਜਾਂ ਦਾਦੀ ਦੀ ਜਾਂ ਨਾਨੀ ਦੀ ਮਗਰ ਉਸ ਬੱਚੇ ਨੂੰ ਉਸ ਗੈਰ ਮੁਸਲਿਮਾਂ ਦਾਈਆਂ ਦੇ ਦੁੱਧ ਕੋਲੋਂ ਮਹਿਫੂਜ਼ ਕਹਿ ਰੱਖਿਆ ਹੈ ਬੋਲੋ ਮਾਲੂਮ ਹੁੰਦਾ ਹੈ ਜਿਸ ਨੂੰ ਜਿਹਦੇ ਕੋਲੋਂ ਅੱਲਾ ਨੇ ਦੀਨ ਦਾ ਕੰਮ ਲਾਉਣਾ ਹੋਵੇ ਉਸ ਨੂੰ ਹਰਾਮ ਤੋਂ ਅੱਲਾ ਬਚਣ ਦੀ ਖੁਦ ਤੌਫੀਕ ਨਸੀਬ ਫਰਮਾ ਛੁੜੇਂਦਾ ਹੈ ਉਸਦੀ ਗਿਜ਼ਾ 'ਤੇ ਵੀ ਰੱਬ ਪਹਿਰੇ ਲਗਾ ਦਿੰਦਾ ਹੈ ਅਤੇ ਜਿਹੜਾ ਹੋਵੇ ਨਾ ਇੰਨੇ ਦੇਲ ਖੱਟੇ ਹਰ ਖੁਰਲੀ 'ਚ ਮੂੰਹ ਬਾਰਨ ਵਾਲੇ ਇੰਨੇ ਸਮਝੋ ਉਹਨਾਂ ਨੂੰ ਫਿਰ ਅੱਲਾ ਈਮਾਨ ਵਾਲੀ ਦੌਲਤ ਵੀ ਨਸੀਬ ਇਹ ਮਸਲੇ ਤੁਹਾਨੂੰ ਲੱਗਦੇ ਕੌੜੇ ਪੈਣ ਔਖੇ ਲੱਗਦੇ ਪੈਣ ਮਗਰ ਸੁਣੋ ਮੇਰੇ ਭਰਾਵੋ ਅਰੂੜੀ 'ਤੇ ਖਲੋ ਕੇ ਖੋਤਾ ਵੀ ਗੰਦ ਖਾ ਕੇ ਅਤੇ ਢਿੱਡ ਭਰ ਲੈਂਦਾ ਹੈ ਡੇਢ ਭਰਿੰਦਾ ਕਿ ਨਹੀਂ ਭਰਿੰਦਾ ਅਤੇ ਤੂੰ ਅਤੇ ਮੈਂ ਅਜਾ ਜੰਮੇ ਹੀ ਨਾ ਸੇ ਸਾਡੇ ਜੰਮਣ ਤੂੰ ਪਹਿਲੇ ਤੇਰੀ ਮੇਰੀ ਰੋਜ਼ੀ ਦਾ ਜ਼ਿੰਮਾ ਖੁਦ ਅੱਲਾ ਆਪ ਉਠਾ ਲਿਆ
ਖਵਾਉਣਾ ਤਾਂ ਉਹ ਸਾਨੂੰ ਵੀ ਹੈ, ਭੁੱਖਾ ਉਹ ਸਾਨੂੰ ਵੀ ਨਹੀਂ ਰੱਖਣਾ, ਖਵਾਉਣਾ ਤਾਂ ਉਹ ਸਾਨੂੰ ਵੀ ਹੈ, ਮਗਰ ਬੰਦੇ ਦਾ ਫਲ ਉਹ ਹੈ ਜਿਹੜਾ ਸੁਥਰਾ ਖਾਂਦਾ ਹੈ, ਜਿਹੜਾ ਹਲਾਲ ਖਾਂਦਾ ਹੈ। ਹਰਾਮ ਖਾਣ ਵਾਲਾ ਬੰਦਾ ਨਹੀਂ ਹੁੰਦਾ, ਨਿਰਾ ਗੰਦਾ ਹੀ ਗੰਦਾ ਹੁੰਦਾ ਹੈ। ਅੱਲਾ ਦੀ ਕਸਮ ਹੈ, ਇਹ ਬੰਦੇ ਦਾ ਜ਼ਾਤੀ ਕਮਾਲ ਨਹੀਂ ਹੁੰਦਾ, ਹਰਾਮ ਤੋਂ ਬਚਾਈਂਦਾ ਅੱਲਾ ਉਹਨਾਂ ਨੂੰ ਹੈ ਜਿਸ ਇਨਸਾਨ ਨੂੰ ਅੱਲਾ ਆਪਣੇ ਦਰਬਾਰ ਵਿੱਚ ਪਸੰਦ ਫਰਮਾ ਲੈਂਦਾ ਹੁੰਦਾ। ਮੂਸਾ ਨੂੰ ਅੱਲਾ ਨੇ ਪਸੰਦ ਫਰਮਾਇਆ ਅਤੇ ਹਰਾਮ ਤੋਂ ਬਚਾ ਲਿਆ ਸੀ, ਬਚਾਇਆ ਸੀ ਕਿ ਨਹੀਂ? ਨਬੀ ਅਲੈਹਿ ਸਲਾਤੋ ਵਸਲਾਮ ਗਏ, ਇੱਕ ਯਹੂਦਨ ਨੇ ਕੀਤੀ ਦਾਵਤ, ਉਸਨੇ ਗੋਸ਼ਤ ਦੇ ਅੰਦਰ ਜ਼ਹਿਰ ਮਿਲਾ ਦਿੱਤੀ। ਨਬੀ ਅਲੈਹਿ ਸਲਾਤੋ ਵਸਲਾਮ ਬੋਟੀ ਨੂੰ ਉਠਾਇਆ ਹੈ, ਇੱਕ ਰਿਵਾਇਤ ਦੇ ਅੰਦਰ ਤਾਂ ਇਹ ਆਉਂਦਾ ਵੀ ਖਾ ਗਏ, ਮਗਰ ਉਹ ਹਕੀਕਤ ਨਹੀਂ ਹੈ, ਉਠਾਇਆ ਹੈ। ਅੱਲਾ ਨੇ ਖੁਦ ਹੀ ਪੈਗੰਬਰ ਦੇ ਦਿਲ ਲਈ ਸੱਟ ਦਿੱਤਾ, ਖਬਰਦਾਰ ਇਸ ਗੋਸ਼ਤ ਨੂੰ ਨਾ ਖਾਵੇਂ ਪਿਆ। ਇੱਕ ਰਿਵਾਇਤ ਤਾਂ ਇਹ ਆਂਦਾ ਜੋ ਬੋਟੀ ਖੁਦ ਬੋਲ ਪਈ, ਬੋਟੀ ਬੋਲ ਕੇ ਆਖਿਆ, ਯਾ ਰਸੂਲ ਅੱਲਾ ਮੈਨੂੰ ਨਾ ਖਵਿਆ, ਮੈਂ ਜ਼ਹਿਰ ਆਲੂਦਾ। ਤੋ ਸੋਹਣੇ ਮੁਹੰਮਦ ਨੂੰ ਬਚਾਉਣ ਵਾਲਾ ਕੌਣ ਆ? ਬੋਲੋ, ਪੈਗੰਬਰ ਦੀ ਹਿਫਾਜ਼ਤ ਕਰਨ ਵਾਲਾ ਕੌਣ ਹੈ? ਅੱਲਾ ਕਰੀਮ ਜਿਸ ਪੈਗੰਬਰ ਦੇ ਖਾਣੇ ਤੇ ਪਹਿਰਾ ਲਾ ਛੁੜੇਂਦਾ ਹੈ, ਜਿਸ ਖਾਣੇ ਨੇ ਪੈਗੰਬਰ ਦੇ ਵਜੂਦ ਦੇ ਵਿੱਚ ਵਹਿਣਾ ਹੁੰਦਾ ਹੈ, ਅੱਲਾ ਉਹ ਗਿਜ਼ਾ ਮਸ਼ਕੂਕ ਨਹੀਂ ਵੰਜਣ ਦਿੰਦਾ। ਤਾਂ ਪਾਕ ਜਿਸਮ ਤੇ ਵਜੂਦ ਉੱਤੇ ਕਦੀ ਸ਼ੈਤਾਨ ਦਾ ਅਸਰ ਹੋਣ ਦਿੰਦਾ ਹੈ? ਬੋਲੋ, ਜਿਸ ਪੈਗੰਬਰ ਦੀ ਗਿਜ਼ਾ ਨੂੰ ਵੀ ਅੱਲਾ ਕਰੀਮ ਇੰਨੇ ਆਵੇਂ ਨੀਵੇਂ ਵੜਨ ਨਹੀਂ ਦਿੰਦਾ, ਸੁਥਰੀ ਤੇ ਛਾਣ ਕੇ ਪਾਕ ਸਾਹਿਬ ਪੈਗੰਬਰ ਦੇ ਅੰਦਰ ਗਿਜ਼ਾ ਵੰਜੜ ਦਿੰਦਾ ਹੈ, ਉਸ ਪੈਗੰਬਰ 'ਤੇ ਕਦੀ ਸ਼ੈਤਾਨ ਦੇ ਜਾਦੂ ਦਾ ਅਸਰ ਬੋਲੋ ਨਹੀਂ ਹੋ ਸਕਦਾ। ਅਤੇ ਜਿਹੜਾ ਵੱਤ ਵੀ ਮੰਨੇ ਉਹ ਮੁਸਲਮਾਨ ਵੀ, ਇਹ ਵੀ ਤਾਂ ਸਾਰੇ ਨਹੀਂ ਆਖੋ ਨਾ, ਜਿਹੜਾ ਪੈਗੰਬਰ 'ਤੇ ਜਾਦੂ ਮੰਨੇਦਾ ਉਹ ਮੁਸਲਮਾਨ, ਅਤੇ ਜਿਹੜਾ ਵੱਤ ਵੀ ਮੁਸ਼ਰਕ ਦੀ ਕੁੱਠੀ ਖਾਂਦਾ ਮੁਸਲਮਾਨ ਨਹੀਂ ਹੋ ਸਕਦਾ। ਇੱਥੇ ਨਹੀਂ ਥੋੜ੍ਹੀ ਹੋਈ ਏ, ਕਿਉਂਕਿ ਮੈਨੂੰ ਪਤਾ ਹੈ ਜਿਹੜੇ ਰੱਜ ਪੁੱਜ ਕੇ ਆ ਬਾਂਦੇ ਹੋ, ਉਹ ਮੇਰਾ ਵੀਰਾ ਮੈਂ ਅੱਗੇ ਤੈਨੂੰ ਆਖਿਆ, ਅਰੂੜੀ 'ਤੇ ਖੋਤਾ ਰੱਜ ਪਾਉਂਦਾ, ਮੰਜੀ 'ਤੇ ਬਹਾ ਕੇ ਅੱਲਾ ਤੈਨੂੰ ਵੀ ਰਜਾ ਛੁੜੇ ਸੀ, ਮਗਰ ਕੋਸ਼ਿਸ਼ ਏ ਕੀਤੀ ਕਰ ਗਿਜ਼ਾ ਉਹ ਜਾਵੇ ਜਿਹੜੀ ਗਿਜ਼ਾ ਨੂੰ ਪਸੰਦ ਕੌਣ ਫਰਮਾਵੇ। ਇਸ ਵਾਸਤੇ ਮੋਮਿਨ ਦੀਆਂ ਚਾਰ ਸਿਫਤਾਂ ਅੱਲਾ ਨੇ ਬਿਆਨ ਫਰਮਾਈਆਂ, ਤ੍ਰੈ ਥੋੜ੍ਹੀ ਜਿਹੀਆਂ ਹੋ ਗਈਆਂ, ਜ਼ਿੰਦਗੀ ਰਹੀ ਤਾਂ ਇਨਸ਼ਾਅੱਲਾ ਅਗਲੀਆਂ ਜਿਹੜੀ ਇਹ ਪਈ ਚੌਥੀ ਸਿਫਤ ਵੱਤਕੁੱਲਾ, ਉਹ ਅਗਲੇ ਜੁੰਮੇ ਤੋਂ ਬਿਆਨ ਕਰੇ ਸਾਂ। ਅੱਲਾ ਪਾਕ ਇਸੇ ਉੱਤੇ ਅਮਲ ਦੀ ਤੋਫੀਕ ਅਤਾ ਫਰਮਾਏ।